जस टीवी देख रहे हो तुसी, मैं केपी सिंह तुहाड़ा स्वागत करता। भारत नूं क्रिकेट की दुनिया में पहला विश्व कप दवाउण वाले, विश्व कप दे विच पहली सेंचुरी मारन वाले, इतिहासिक सेंचुरी मारन वाले, तो 100 ते 1000 रन का डबल करन वाले, 400 ते 4000 रन का डबल करन वाले पहले क्रिकेटर कपिल देव इस वक्त साडा मौजूद है। कपिल देव जी, बहुत स्वागत है। शुक्रिया। कपिल देव जी, हर काम के नंबर वन ते पहला क्रिकेटर जिन्हें वी द सिक्स सिख इतिहास बारे किताब लिख दी। नहीं, कोई इस तरह नहीं लिखी, जस्ट पैशन सीगा। आई थॉट सारी दुनिया च घूम के आया, देखिया कि साढ़े सिख भरा जड़े है बहर रेंदे, उन्होंने बड़े अच्छे अच्छे काम किए। सब एक दूजे का काम पता होना चाहिए हैगा। एंड एक मन एक थॉट आया, एक ख्याल आया, बस उस करके लगे कि इस तरह की बुक होनी चाहिए है जेडे सब नू पता चले कि सिखिज़म या सिख है की चीज़। कपिल देव जी जेडे सुपने लेंदे हो सारे पूरे करते हैं, इंदा भी सुपना ही आया? बस सुपना ही आया सीगा। मैं गड्डी च चंडीगढ़ तो दिल्ली आ रहा सीगा, सडनली एक थॉट आया, कार च बैठे बैठे अख लग गई, तो इस तरह लग्या कि शायद यह चीज़ होनी चाहिए हैगी। उस दे च कोई प्लानिंग नहीं सी, फिर इस दे उपर 2-3 साल लग गए डिस्कशन दे उपर, गल करदे करदे कि किस तरह होना चाहिए हैगा। फिर बड़ा मज़ा आया जदों ये थॉट जिहड़ा रियलिटी दे च बदलना शुरू होया। कपिल देव जदों चलते हैं, कपिल देव दे नाल कारवां बनता जाता है, तो इस कारवां विच कौन कौन शामिल सी? बहुत सीगे। सब तो पहले मेरा एक चंडीगढ़ दा दोस्त कृपाल सी, वो आया। फिर उस तो बाद बढ़िया, कोई भी बुक छापनी इन्नी आसान नहीं है, थॉट तो बड़ा आसान होंदा है। फिर अजय सेठी सानू मिले, दुबई वाले मेरे फ्रेंड, और उस तो बाद बहुत सारे अजय फ्रेंड मिलते गए, क्योंकि बुक बनानी और उस तो बाद उसनू ख़त्म करके अगे लेके जाना एक बहुत ही बड़ा काम सीगा मेरे वास्ते। सो बाद फिर अजय सेठी आए, उन्होंने अपना दुबई दे विच रहिंदे हैं, पब्लिश भी दुबई दे विच बुक की गई, क्योंकि इत्थे थोड़ा टाइम ज़्यादा लग रहा सीगा, और बड़ी हेल्प मिली उत्थों मैनू अजय सेठी तो और उसदे कोल। फिर वो नाल जुड़दे जुड़दे असी दोनों पार्टनर बन गए। कृपाल आया, उन्होंने फोटोग्राफ्स लीतिया, ऑल ओवर द वर्ल्ड असी गए, उन्होंने कैमरा वाले सीगे। तो इस तरह करके कारवां जो तुसी किया हैगा वो बंदा ही चला गया, और किस तरह होया पता भी नहीं चलिया। सेठी साहब भी मेरा ख्याल चंडीगढ़ बिलोंग करते हैं, कृपाल सिंह जी भी चंडीगढ़, कपिल देव जी भी चंडीगढ़ जी। असी सब पंजाब तो है, और साढ़े सारे दोस्त 90% तो एक तरह के ही दोस्त है, सारे सरदार है। तो थॉट आता हों कि यार इन्ना अच्छी कम्यूनिटी हैगी, बट हाल भी कोई इन्हों प्रोजेक्ट प्रॉपरली नहीं कर रहा। तो असी क्या, चलो असी कोशिश करते हैं कि सिखिज़म दिखा का कि यह है कि, क्योंकि अज जो दुनिया के हो रहा है वो शायद पीस की जरूरत है, और सिख कम्यूनिटी तो ज़्यादा पीस शायद और शांति कोई नहीं चाहता। कपिल जी, एक मैं एक जगह पढ़ रहा सीगा, तुसीं कह रहे हो कि मैं सफ़र करते दौरान मैंने एक सुपना आया, तो चपकी चो उठा, तो मैं किताब बारे सोच लिया। एक जगह जिक्र ये हो रहा कि तुसीं गुरद्वारा पंजा साहब मत्था टेकन गए सीगे, उदों भी तुहाडे दिमाग में चल रहा सी सब कुछ? नहीं, उदों यह सीगा कि यार इन्निया पुरानियां पुरानिया इतिहास हैगा और लोगों को पता ही नहीं है। लाइक मैनू भी नहीं पता सी, मैं पंजा साहब गया उत्थे, देखिया हाथ इस तरह सीगा, पूरा बनया होया सीगा, गुरुद्वारे दे च मत्था टेकिया, तो किधरे दिमाग सीगा कि यह जिहड़ा बीड़ा हैगा असी उठा रहे हैगे, कोशिश करते दुनिया नू पता होना चाहिए हैगा। सारे रिलीजियस बड़े अच्छे हैगे, कोई किसी दे च कमी नहीं है, पर आई थिंक सिख कौम एक ऐसी कौम है जिहड़ी सबनों जोड़ती जाती हैगी, तो इस करके बस थॉट आया और फिर असी शुरू हो गए। कपिल जी, तुसी देश दे अंबैसडर हो, जिथे भी जिक्र होंदा कपिल देव दा जिक्र होंदा सब तो पहला, तो हुण तुसी इहदे विच भी अंबैसडर की भूमिका निभा रहे हो? नहीं नहीं, मैं तो कुछ नहीं, मैं तो अपने दोस्त हैं अमेरिका रहिंदे हैगे, इंग्लैंड रहिंदे हैं, कैनेडा हैगे, उन्हां नूं रिक्वेस्ट कीती कि यह करना हैगा, तो आई थिंक इन्ना सोचा भी नहीं सीगा मैं, जिन्ना मेरे दोस्त वध चढ़ के अगे आए और उन्होंने कहा कपिल कोई चिंता नहीं है, तुसी ये बना ली। फिर उन्होंने दिखाई सबनों,
ਉਹ ਕਹਿੰਦੇ ਠੀਕ ਹੈ ਤੁਸੀਂ ਲੈ ਕੇ ਆਓ ਇੱਥੇ, ਅਸੀਂ ਆਪਣੇ ਸਭ ਸਿੱਖ ਭਰਾਵਾਂ ਨੂੰ ਇਹ ਕਿਤਾਬ ਦਾਂਗੇ। ਪਰ ਮੈਨੂੰ ਸਿੱਖ ਭਰਾਵਾਂ ਤੋਂ ਜ਼ਿਆਦਾ ਇਹ ਸੀਗੀ ਕਿ ਕੋਮਨ ਬੰਦਾ ਜਿਹੜਾ ਦੁਨੀਆ ਦਾ ਹੈਗਾ ਉਹਨੂੰ ਇਹ ਬੁੱਕ ਦੇ ਬਾਰੇ ਪਤਾ ਚੱਲਣਾ ਚਾਹੀਦਾ ਹੈ, ਔਰ ਬੁੱਕ ਦੇ ਥਰੂ ਪਤਾ ਚੱਲਣਾ ਚਾਹੀਦਾ ਕਿ ਮੈਂ ਪ੍ਰਚਾਰ ਨਹੀਂ ਕਰ ਰਿਹਾ ਸਿੱਖਇਜ਼ਮ ਦਾ, ਪਰ ਉਹਨਾਂ ਨੂੰ ਪਤਾ ਚੱਲਣਾ ਚਾਹੀਦਾ ਕੌਮ ਹੈ ਕੀ ਚੀਜ਼। ਐਕਚੁਅਲੀ ਲੋਕ, ਮੈਨੂੰ ਇਹ ਲੱਗਦਾ ਕਿ ਉਹਨਾਂ ਨੂੰ ਸਿੱਖਇਜ਼ਮ ਦਾ ਪਤਾ ਹੀ ਨਹੀਂ ਹੈਗਾ। ਇਹ ਵਰਡ ਟੂਰ ਹੁਣ ਇੱਕ ਕ੍ਰਿਕਟਰ ਕਰ ਰਿਹਾ, ਕਮੈਂਟੇਟਰ ਕਰ ਰਿਹਾ, ਰਾਈਟਰ ਕਰ ਰਿਹਾ? ਨਹੀਂ ਜੀ, ਇੱਕ ਸੇਵਕ ਕਰ ਰਿਹਾ, ਸੇਵਕ ਕਰ ਰਿਹਾ। ਕਪਿਲ ਦੇਵ ਜੀ, ਸੇਵਾ ਤੁਸੀਂ ਦੇਸ਼ ਦੀ ਵੀ ਬੜੀ ਕੀਤੀ ਹੈਗੀ ਹੈ, ਮੈਂ ਚਾਹੁੰਦਾ ਜਿਹੜੀ ਸੇਵਾ ਤੁਸੀਂ ਇਹਦੇ ਵਿੱਚ ਨਿਭਾਈ ਹੈਗੀ, ਤੁਸੀਂ ਆਪਦੇ ਹੱਥਾਂ ਨਾਲ ਥੋੜ੍ਹਾ ਜ਼ਿਕਰ ਕਰੋਗੇ ਸਾਡੇ ਦਰਸ਼ਕਾਂ ਨੂੰ ਤਾਂ ਜ਼ਿਆਦਾ ਬਿਹਤਰ ਲੱਗੇਗਾ, ਜੇ ਥੋੜ੍ਹਾ ਬਹੁਤ ਦੱਸ ਸਕੋ ਤਾਂ। ਦੇਖੋ, ਮੈਂ ਤਾਂ ਇਹੀ ਕਹਾਂਗਾ ਕਿ ਮੈਨੂੰ ਹਾਲੇ ਵੀ ਕੁਛ ਨਹੀਂ ਪਤਾ, ਬਸ ਲੋਕ ਨਾਲ ਜੁੜਦੇ ਗਏ, ਉਹਨਾਂ ਦੀ ਹੈਲਪ ਲੈਂਦਾ ਗਿਆ, ਬੜੀ ਮਿਹਨਤ ਕੀਤੀ ਇਸ ਕਿਤਾਬ ਦੇ ਉੱਪਰ, 5 ਸਾਲ ਲੱਗ ਗਏ ਸੀ ਮੈਨੂੰ ਇਹ ਕਰਦੇ ਹੋਏ। ਫਿਰ ਇਹ ਹੋਇਆ ਕਿ ਕਿਵੇਂ ਲੋਕਾਂ ਨੂੰ ਦੱਸਿਆ ਜਾਏ, ਦੈਨ ਥੋਟ ਆਇਆ, ਬੜੇ ਸਮਝਦਾਰ ਲੋਕ ਨਾਲ ਜੁੜਨੇ ਸ਼ੁਰੂ ਹੋ ਗਏ, ਦੈਨ ਇਹ ਆਇਆ ਕਿ ਕਿਤਾਬ ਦਾ ਨਾਮ ਜਾਂ ਕਿਤਾਬ ਨੂੰ ਇਸ ਨਾਮ ਦੇ ਨਾਲ ਕਿਹਾ ਜਾਏ, ਵੀ ਆਰ ਦ ਸਿੱਖ। ਇਹ ਨਾਮ ਕਿਹਨੇ ਸੋਚਿਆ ਸੀ? ਆਈ ਥਿੰਕ ਬਹੁਤ, ਨਹੀਂ ਮੈਂ ਮੈਂ ਤਾਂ ਕਿਹਾ ਮੈਂ ਇੰਨਾ ਸਮਝਦਾਰ ਨਹੀਂ ਹੈਗਾ, ਮੇਰਾ ਤਾਂ ਪੈਸ਼ਨ ਸੀ। ਸੋ ਸਭ ਨੇ ਮਿਲ ਕੇ ਹੋਇਆ, 8-10 ਨਾਮ ਆਏ ਅਤੇ ਉਸਦੇ ਵਿੱਚੋਂ ਇਹ ਨਾਮ ਇਸ ਤਰ੍ਹਾਂ ਦਾ ਲੱਗਿਆ ਕਿ ਸਭ ਤੋਂ ਅੱਛਾ ਲੱਗਿਆ। ਸਾਰੇ ਹੀ ਨਾਮ ਅੱਛੇ ਹੈ, ਬਟ ਇਹ ਜਿਹਾ ਲੱਗਿਆ ਕਿ ਪਤਾ ਹੋਣਾ ਚਾਹੀਏ। ਹਰਿਮੰਦਰ ਸਾਹਿਬ ਦਾ ਪਹਿਲਾਂ ਜ਼ਿਕਰ ਕੀਤਾ ਕਿ ਗੁਰਦੁਆਰਿਆਂ ਦੀ ਫੋਟੋ ਹੋਏ, ਔਰ ਸਭ ਤੋਂ ਪਹਿਲੇ ਉਸ ਦਿਨ ਸਭ ਅੰਮ੍ਰਿਤਸਰ। ਮੈਂ ਪੜ੍ਹ ਰਿਹਾ ਸੀ ਬੁੱਕ ਦੇ ਵਿੱਚ, ਤੁਸੀਂ ਪੇਂਟਿੰਗਸ ਵੀ ਹੈ, ਔਰ ਬੜਾ ਡਿਟੇਲ 'ਚ ਗਏ ਅਸੀਂ ਇਸ ਦੇ ਵਿੱਚ ਕਿ ਕਿਸ ਤਰ੍ਹਾਂ ਸਿੱਖਇਜ਼ਮ ਕਿੱਧਰੋਂ ਸ਼ੁਰੂ ਹੋਇਆ ਸੀ, ਕਿਹੜੀ ਸ਼ਤਾਬਦੀ ਤੋਂ ਸ਼ੁਰੂ ਹੋਇਆ ਸੀਗਾ, ਔਰ ਕਿਸ ਤਰ੍ਹਾਂ ਇਸ ਦਾ ਪ੍ਰਚਾਰ ਹੋਇਆ। ਮੈਂ ਬਹੁਤ ਡਿਸਕਸ਼ਨ ਕੀਤੀ, ਲੇਕਿਨ ਮੈਨੂੰ ਜਿੰਨੀ ਸਮਝ ਸੀ, ਮੈਂ ਸੋਚਦਾ ਹੁੰਦਾ ਸੀ ਗੁਰੂ ਨਾਨਕ ਦੇਵ ਜੀ ਦਾ 550 ਜਨਮ ਦਿਵਸ ਹੈ, ਅਤੇ ਮੈਨੂੰ ਇਹ ਵੀ ਨਹੀਂ ਸਮਝ ਆਉਂਦਾ ਸੀ ਉਸ ਟਾਈਮ ਇਹ ਕਿਹੜੀ ਭਾਸ਼ਾ ਦੇ ਵਿੱਚ ਜਾ ਕੇ ਦੂਜੀ ਕੰਟਰੀਆਂ 'ਚ ਪ੍ਰਚਾਰ ਕਰਦੇ ਹੁੰਦੇ ਸੀ, ਜਾਂ ਆਪਣੇ ਥੋਟ, ਇੱਕ ਹੁੰਦਾ ਥੋਟ ਹੁੰਦਾ, ਉਹ ਕਿਵੇਂ ਦੱਸਦੇ ਹੁੰਦੇ ਸੀਗੇ। ਅਤੇ ਬੜੀ ਮੈਂ ਡਿਸਕਸ਼ਨ ਕੀਤੀ, ਔਰ ਲੋਕਾਂ ਨੂੰ ਫਿਰ ਉਹ ਕਹਿੰਦੇ ਕਿ ਉੱਥੇ ਇੱਕ ਇੱਕ ਜਗ੍ਹਾ 'ਤੇ ਜਾ ਕੇ 8-8, 10-10 ਸਾਲ ਰਹਿੰਦੇ ਹੁੰਦੇ ਸੀਗੇ, ਫਿਰ ਜਾ ਕੇ ਉਹਨਾਂ ਦੇ ਨਾਲ ਡਿਸਕਸ਼ਨ ਹੁੰਦੀ ਸੀ, ਕਿਉਂਕਿ ਕੋਈ ਵੀ ਕਿਸੇ ਨਵੇਂ ਬੰਦੇ ਨੂੰ ਬਿਲੀਵ ਕਰੇ ਕਿ ਹਾਂ ਇਹ ਸਹੀ ਹੈ, ਉਸ ਤੋਂ ਬਾਅਦ ਬਹੁਤ ਇੱਕ ਕਨਵਿੰਕਸ਼ਨ ਚਾਹੀਦੀ ਹੈਗੀ ਕਿ ਹਾਂ ਇਸ ਤਰ੍ਹਾਂ ਹੋਣਾ ਚਾਹੀਦਾ। ਦਿਨ ਸਾਰੇ ਗੁਰੂਆਂ ਦੇ ਬਾਰੇ ਇੱਕ ਪੜ੍ਹਿਆ, ਔਰ ਕੋਸ਼ਿਸ਼ ਕੀਤੀ, ਹਾਲੇ ਵੀ ਮੈਂ ਇੰਨਾ ਨਹੀਂ ਪੜ੍ਹ ਸਕਿਆ ਜਿੰਨਾ ਪੜ੍ਹਨਾ ਚਾਹੀਦਾ ਹੈਗਾ। ਜਿੰਨਾ ਵੀ ਕੋਈ ਕਹੇ, ਬਹੁਤ ਨੌਲੇਜ ਮਿਲਦੀ ਹੈ ਪੜ੍ਹ ਕੇ। ਇਸ ਕਿਤਾਬ ਤੋਂ ਪਹਿਲਾਂ ਕਪਿਲ ਦੇਵ ਜੀ ਕੋਲ ਕੀ ਸੀ ਇਸ ਇਤਿਹਾਸ ਬਾਰੇ, ਅਤੇ ਇਸ ਕਿਤਾਬ ਤੋਂ ਬਾਅਦ ਕੀ ਕੁਛ ਆ ਗਿਆ? ਇਸ ਤੋਂ ਪਹਿਲੇ ਤਾਂ ਸਿਰਫ ਇਹੀ ਸੀਗਾ ਕਿ ਅਸੀਂ ਸਿੱਖ ਭਰਾ ਹੈਗੇ, ਔਰ ਚਲੋ ਐਸ਼ ਕਰੀਏ, ਮੌਜਾਂ ਕਰੀਏ, ਲੇਕਿਨ ਬਾਅਦ ਵਿੱਚ ਪਤਾ ਚੱਲਿਆ ਕਿ ਮੌਜਾਂ ਹੀ ਸਭ ਕੁਛ ਨਹੀਂ ਹੈਗੀਆਂ, ਇਸ ਦੇ ਵਿੱਚ ਬਹੁਤ ਡੀਪ ਥੋਟ ਹੈਗੇ ਕਿ ਕਿਸ ਤਰ੍ਹਾਂ ਸ਼ੁਰੂ ਹੋਇਆ। ਇਹ ਆਰਮੀ ਸੀਗੀ, ਆਰਮੀ ਸੀਗੀ ਲੋਕਾਂ ਨੂੰ ਬਚਾਉਣ ਵਾਸਤੇ ਸਿੱਖਇਜ਼ਮ ਆਇਆ ਸੀਗਾ, ਅਤੇ ਉਸ ਦੇ ਉੱਪਰ ਪਤਾ ਚੱਲਦੇ ਚੱਲਦੇ ਫਿਰ ਪੂਰਾ ਹਿਸਟਰੀ ਦਾ ਪਤਾ ਚੱਲਿਆ, ਫਿਰ ਉਸ ਦੇ ਉੱਪਰ ਡਿਸਕ੍ਰਾਈਬ ਕੀਤਾ ਵੀ ਕਿੱਥੋਂ ਸ਼ੁਰੂ ਹੋਇਆ, ਕਿਸ ਤਰ੍ਹਾਂ ਦੇ ਲੋਕ ਸੀਗੇ, ਕਿਸ ਕਿਸ ਨੇ ਬਲੀਦਾਨ ਦਿੱਤਾ, ਕਿੰਨਾ ਵੱਡਾ ਬਲੀਦਾਨ ਦਿੱਤਾ। ਇਹ ਸਾਰੀ ਪਹਿਲੇ ਉਰਦੂ ਦੇ ਵਿੱਚ ਸੀਗਾ, ਫਿਰ ਪੰਜਾਬੀ 'ਚ ਸ਼ੁਰੂ ਹੋਇਆ, ਗੁਰਮੁਖੀ ਸ਼ੁਰੂ ਹੋਈ, ਫਿਰ ਅੱਛਾ ਲੱਗਿਆ ਕਿ ਅਸਲੀ ਗੁਰਮੁਖੀ 'ਚ ਜਦੋਂ ਆਈ ਤਾਂ ਲੋਕਾਂ ਨੂੰ, ਕੋਮਨ ਪਰਸਨ ਨੂੰ ਪਤਾ ਚੱਲਿਆ ਕਿ ਇਹ ਵੀ ਇੱਕ ਸਕੂਨ ਮਿਲਿਆ ਕਿਤਾਬ ਲਿਖ ਕੇ, ਬਹੁਤ ਬਹੁਤ ਮਿਲਿਆ। ਹਜੇ ਬਾਕੀ ਹੈ ਕੁਛ ਹੋਰ? ਨਹੀਂ, ਉਹ ਤਾਂ ਜ਼ਿੰਦਗੀ ਭਰ ਚੱਲਦਾ ਰਹਿੰਦਾ, ਲੇਕਿਨ ਇਹ ਕਿਤਾਬ ਛਾਪ ਕੇ ਜਾਂ ਇਹ ਬਣਾ ਕੇ ਜਾਂ ਇਸ ਨੂੰ ਪੂਰਾ ਕਰਕੇ ਇਹ ਲੱਗਿਆ ਕਿ ਹਾਲੇ ਵੀ ਜਸਟਿਸ ਨਹੀਂ ਕੀਤਾ ਹੈਗਾ ਕਿ ਇੰਨੇ ਗੁਰਦੁਆਰੇ ਹੈ, ਇਹ ਪੁਰਾਣੇ ਗੁਰਦੁਆਰੇ ਨਹੀਂ। ਕਈ ਜਗ੍ਹਾ ਤੁਸੀਂ ਜਾਂਦੇ ਹੋ, ਐਸੀ ਜਗ੍ਹਾ ਅਲਾਸਕਾ ਜਾਂਦੇ ਹੋ, ਉੱਥੇ ਗੁਰਦੁਆਰਾ ਛੋਟਾ ਜਿਹਾ, ਔਰ ਅਸੀਂ ਇਹ ਸੋਚਦੇ ਹਾਂ ਵੀ ਕਿੱਥੋਂ ਕਿੱਥੋਂ ਬੰਦੇ ਆ ਕੇ ਕਿਹੜੇ ਗੁਰਦੁਆਰੇ ਬਣਾਏ, ਛੋਟੇ ਛੋਟੇ ਗੁਰਦੁਆਰੇ, ਵੱਡੇ ਵੱਡੇ ਗੁਰਦੁਆਰੇ, ਔਰ ਉਸਦੇ ਵਿੱਚ ਕਿਸੇ ਨੂੰ ਫੋਰਸ ਨਹੀਂ ਕੀਤਾ। ਸਭ ਤੋਂ ਵੱਡਾ ਹੈ ਕਿ ਜਿਹੜੇ ਵੀ ਗੁਰਦੁਆਰੇ ਆ ਉੱਥੇ ਆ ਕੇ ਲੰਗਰ ਖਾ ਸਕਦੇ ਹੋ, ਲੰਗਰ ਸਭ ਤੋਂ ਵੱਡੀ ਚੀਜ਼। ਮੈਂ ਇਹਦੇ 'ਚ ਵੀ ਪੜ੍ਹ ਰਿਹਾ ਸੀਗਾ, ਲੰਗਰ ਪ੍ਰਥਾ ਬਾਰੇ ਤੁਸੀਂ ਜ਼ਿਕਰ ਕੀਤਾ, ਸ਼ਬਦ ਕੀਰਤਨ ਦਾ ਜ਼ਿਕਰ ਕੀਤਾ। ਕਪਿਲ ਦੇਵ ਨੇ ਜਦੋਂ ਕ੍ਰਿਕਟ ਖੇਡਦੇ ਸੀਗੇ, ਜਦੋਂ ਟੂਰ 'ਤੇ ਜਾਂਦੇ ਸੀ ਤੁਸੀਂ, ਉਦੋਂ ਕਿਸੇ ਗੁਰਦੁਆਰਾ ਸਾਹਿਬ ਜਾ ਕੇ ਉਦੋਂ ਟੂਰ ਦੇ ਦੌਰਾਨ ਕਿਤੇ ਲੰਗਰ ਛਕਿਆ? ਨਹੀਂ, ਹਰ ਜਗ੍ਹਾ ਜਾਂਦੇ ਸੀ ਜਿੱਥੇ ਮੌਕਾ ਮਿਲਦਾ ਸੀਗਾ, ਆਪਣਾ ਬੰਨਿਆ ਪਟਕਾ ਬੰਨਿਆ ਔਰ ਚਲੇ ਗਏ ਗੁਰਦੁਆਰੇ 'ਚ, ਮੱਥਾ ਟੇਕਿਆ ਔਰ ਆ ਗਏ।
ਜਿਵੇਂ ਕ੍ਰਿਕਟ ਛੱਡਦੇ ਗਏ ਉਸ ਤਰ੍ਹਾਂ ਥੋੜ੍ਹਾ ਧਿਆਨ ਵੱਧਦਾ ਗਿਆ। ਸਹੀ ਗੱਲ ਹੈ, ਅਗਰ ਕੋਈ ਕਹੇ ਕਿ ਇਹ ਸਹੀ ਨਹੀਂ ਹੈ, ਸਹੀ ਹੈ, ਕਿਉਂਕਿ ਜਦੋਂ ਖੇਡਦੇ ਹੁੰਦੇ ਸੀ ਇੰਨਾ ਤੁਸੀਂ ਆਪਣੇ ਇਨਵੋਲਵ ਹੁੰਦੇ ਸੀਗੇ ਗੇਮ ਦੇ ਵਿੱਚ, ਅੱਧੀਆਂ ਚੀਜ਼ਾਂ ਪਤਾ ਵੀ ਨਹੀਂ ਚੱਲਦੀਆਂ ਸੀ ਔਰ ਦੇਖਣ ਨੂੰ ਵੀ ਨਹੀਂ ਮਿਲਦੀਆਂ ਸੀਗੀਆਂ। ਕ੍ਰਿਕਟ ਛੱਡਣ ਤੋਂ ਬਾਅਦ ਪਤਾ ਚੱਲਿਆ, ਜਦੋਂ ਜਾਣਾ ਸ਼ੁਰੂ ਕੀਤਾ, ਟਰੈਵਲ ਕੀਤਾ, ਫਿਰ ਜਿਵੇਂ ਜਿਵੇਂ ਇਹਨਾਂ ਦੇ ਬਾਰੇ ਥੋੜ੍ਹਾ ਬਹੁਤ ਪੜ੍ਹੇ ਤਾਂ ਲੱਗਿਆ ਕਿ ਹਾਂ, ਇੱਕ ਕ੍ਰਿਕਟਰ ਦੇ ਨਾਲ ਜੁੜਿਆ ਹੋਇਆ ਕਪਿਲ ਜੀ, ਕੋਈ ਨਾ ਕੋਈ ਸਾਨੂੰ ਨਾ ਉਹ ਰਹਿੰਦਾ ਵੀ ਕਿਸੇ ਨੇ ਲਾਲ ਰੁਮਾਲ ਰੱਖਣਾ, ਕਿਸੇ ਨੇ ਖੱਬਾ ਜਿਹੜਾ ਪੈਡ ਆ ਪਹਿਲਾਂ ਪਾਉਣਾ, ਅਤੇ ਜਿਹੜੇ ਫੀਤੇ ਆ ਉਹ ਸੱਜੇ ਹੱਥ ਦੇ ਪਹਿਲਾਂ ਬੰਨਣੇ ਆ, ਤਿਆਰ ਹੋ ਕੇ ਕਿੰਨੀ ਦੇਰ ਬਹਿਣਾ। ਮੈਨੂੰ ਲੱਗਦਾ ਸ਼ਾਇਦ 83 ਵਰਲਡ ਕੱਪ ਦੇ ਵੇਲੇ ਵੀ ਇਹ ਕੁਛ ਹੋਇਆ ਸੀਗਾ, 2-2.5 ਘੰਟੇ ਤੁਸੀਂ ਇੱਕ ਟੀਮਮੇਟ ਨੂੰ ਹਿੱਲਣ ਨਹੀਂ ਦਿੱਤਾ ਸੀਗਾ। ਇਹੋ ਜਿਹੀ ਜਿਹੜੇ ਚੀਜ਼ਾਂ ਉਹ ਦੂਰ ਹੋ ਗਈਆਂ ਕਿ ਹਜੇ ਨਾਲ ਤੁਰਦੀਆਂ ਪਈਆਂ? ਨਹੀਂ, ਥੋੜ੍ਹਾ ਬਹੁਤ ਇਸ ਬਾਰੇ ਜਾਣਿਆ। ਜਦੋਂ ਇਸ ਨੂੰ ਤੁਸੀਂ ਜਾਣਦੇ ਹੋ ਫਿਰ ਉਹ ਚੀਜ਼ਾਂ ਅਲੱਗ ਹੋ ਜਾਂਦੀਆਂ, ਕਿਉਂਕਿ ਬਾਬਾ ਇੱਕੋ ਹੀ ਹੈ। ਅਤੇ ਸ਼ਾਇਦ ਮੈਨੂੰ ਇਹ ਲੱਗਿਆ ਕਿ ਨਹੀਂ, ਉਹ ਇੱਕ ਟਸ਼ਨ ਹੁੰਦਾ ਸੀ ਖੇਡਦੇ ਹੋਏ, ਉਹ ਸਭ ਦੇ ਹੈ, ਉਹ ਇੱਕ ਟਾਈਮ ਹੁੰਦਾ, ਇੱਕ ਵਕਤ ਹੁੰਦਾ, ਉਹ ਜਦੋਂ ਨਿਕਲਦਾ ਜਾਂਦਾ ਚੀਜ਼ਾਂ ਬਦਲਦੀਆਂ ਜਾਂਦੀਆਂ। ਜਦੋਂ ਤੁਸੀਂ ਇੱਧਰ ਧਿਆਨ ਦੇਣਾ ਸ਼ੁਰੂ ਕਰ ਦਿੰਦੇ ਹੋ ਤਾਂ ਸ਼ਾਇਦ ਉਹ ਚੀਜ਼ਾਂ ਬੜੀਆਂ ਆਰਡਨਰੀ ਲੱਗਦੀਆਂ ਹੈਗੀਆਂ। ਯਾਨੀ ਕਿ ਵਰਲਡ ਕੱਪ ਜਿੱਤਣ ਤੋਂ ਬਾਅਦ 36 ਸਾਲ ਬਾਅਦ ਕਪਿਲ ਦੇਵ ਦੇ ਵਿੱਚ ਬਹੁਤ ਬਦਲਾਵ ਆ ਗਏ? ਆਈ ਥਿੰਕ ਪਤਾ ਨਹੀਂ ਕਿੰਨਾ ਬਦਲਾਵ ਆਇਆ, ਥੋੜ੍ਹਾ ਬਹੁਤ ਅਕਲ ਆਉਣੀ ਸ਼ੁਰੂ ਹੋ ਜਾਂਦੀ ਹੈ ਜਦੋਂ ਤੁਹਾਡਾ ਦਿਮਾਗ ਇਸ ਤਰਫ ਚੱਲਦਾ ਹੈਗਾ। ਜਦੋਂ ਤੁਸੀਂ ਖੇਡਦੇ ਹੁੰਦੇ ਹੋ ਤੁਹਾਡਾ ਸਿਰਫ ਇੱਕੋ ਤਰਫ ਧਿਆਨ, ਕਿਉਂਕਿ ਕਪਿਲ ਦੇਵ ਕਦੇ ਰਨ ਆਊਟ ਨਹੀਂ ਹੋਏ, ਸਿਰਫ ਧਿਆਨ ਹੁੰਦਾ ਸੀਗਾ ਇੱਕੋ ਖੇਡਣ ਦੇ ਵਾਸਤੇ। ਹੁਣ ਬੰਦਾ ਦੁਨੀਆ ਦੇਖਦਾ, ਲੋਕਾਂ ਨੂੰ ਮਿਲਦਾ, ਐਂਡ ਤੁਸੀਂ ਅੱਛੇ ਅੱਛੇ ਬੜੇ ਕਾਬਿਲ ਲੋਕਾਂ ਨੂੰ ਮਿਲਦੇ ਹੋ ਤਾਂ ਤੁਹਾਡੀ ਸੋਚ ਫਿਰ ਆਸਤਾ ਆਸਤਾ ਬਦਲਦੀ ਜਾਂਦੀ ਹੈਗੀ। ਕਪਿਲ ਦੇਵ ਨੂੰ ਪਦਮ ਸ਼੍ਰੀ ਮਿਲਿਆ, ਅਰਜੁਨ ਅਵਾਰਡ ਮਿਲਿਆ, ਪਦਮ ਭੂਸ਼ਣ ਮਿਲਿਆ, ਇੰਨੇ ਸਨਮਾਨ ਮਿਲੇ ਤੁਹਾਨੂੰ, ICC ਵੱਲੋਂ ਤੁਹਾਨੂੰ ਸਨਮਾਨ ਮਿਲਿਆ। ਇਹਨਾਂ ਸਨਮਾਨਾਂ ਦੇ ਵਿਚਾਲੇ ਕਪਿਲ ਦੇਵ ਅੱਜ ਆਪਦੇ ਆਪ ਨੂੰ ਕਿੱਥੇ ਸਟੈਂਡ ਕਰਦੇ ਆ? ਕਿਧਰੇ ਨਹੀਂ ਹੈ, ਆਰਡਨਰੀ ਇੱਕ ਸਿਟੀਜ਼ਨ ਆਫ ਦ ਕੰਟਰੀ ਇੰਡੀਅਨ ਹੈਗਾ, ਆਪਣਾ ਕੰਮ ਕੀਤਾ ਔਰ ਕੋਸ਼ਿਸ਼ ਕੀਤੀ ਆਪਣਾ ਕੰਮ ਬਿਹਤਰੀ ਦੀ ਤਰਫ ਲੈ ਕੇ ਜਾਇਆ ਜਾਏ ਔਰ ਕੀਤਾ ਜਾਏ। ਬਾਕੀ ਕੋਈ, ਜਦੋਂ ਤੁਸੀਂ ਆਪਣਾ ਕੰਮ ਕਰਦੇ ਹੋ ਕੋਈ ਸਨਮਾਨ ਜਾਂ ਕਿਸੇ ਚੀਜ਼ ਦੀ ਤੁਹਾਨੂੰ ਇੱਛਾ ਨਹੀਂ ਹੁੰਦੀ ਹੈ, ਤੁਹਾਡਾ ਪੈਸ਼ਨ ਹੁੰਦਾ ਹੈਗਾ ਕਿ ਇਹ ਕੰਮ ਕਰਨਾ ਹੈ, ਉਸ ਤੋਂ ਬਾਅਦ ਅਗਰ ਲੋਕ ਤੁਹਾਨੂੰ ਰੈਕਗਨਾਈਜ਼ ਕਰਦੇ ਹੈ ਔਰ ਸਨਮਾਨ ਦਿੰਦੇ ਆ, ਤੁਸੀਂ ਕਹਿੰਦੇ ਹੋ ਠੀਕ ਹੈ, ਅੱਛਾ ਹੈ, ਚਲੋ ਲੋਕਾਂ ਨੂੰ ਪਸੰਦ ਆਇਆ ਮੇਰਾ ਕੰਮ। ਬਟ ਮੈਂ ਕਦੀ ਵੀ ਕੋਈ ਕੰਮ ਅਵਾਰਡ ਜਾਂ ਰਿਵਾਰਡ ਵਾਸਤੇ ਨਹੀਂ ਕੀਤਾ, ਪੈਸ਼ਨ ਆਇਆ ਕਰ ਦਿੱਤਾ, ਪੈਸ਼ਨ ਸੀ ਖੇਡਣ ਦਾ, ਖੇਡੇ ਔਰ ਬਹੁਤ ਜ਼ੋਰਾਂ ਨਾਲ ਖੇਡੇ। ਅਤੇ ਕਪਿਲ ਭਾਅ ਜੀ ਦਾ ਵਰਲਡ ਟੂਰ ਦਾ ਮਕਸਦ ਕੀ ਹੈਗਾ? ਇਹ ਕਿਤਾਬ ਮੈਂ ਇਹ ਨਹੀਂ ਕਹਿੰਦਾ ਕਿ ਸਭ ਸਿੱਖ ਕਮਿਊਨਿਟੀ ਦੇ ਹਰ ਘਰ ਦੇ ਵਿੱਚ ਹੋਣੀ ਚਾਹੀਦੀ ਹੈਗੀ, ਮੈਂ ਚਾਹੁੰਦਾ ਜਿਹੜੇ ਨੌਨ ਸਰਦਾਰ ਹੈ ਉਹਨਾਂ ਦੇ ਕੋਲ ਵੀ ਇਹ ਬੁੱਕ ਹੋਣੀ ਚਾਹੀਦੀ ਔਰ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਇਹ ਪਿਛਲੇ 500 ਸਾਲਾਂ ਦੇ ਵਿੱਚ ਸਿੱਖਇਜ਼ਮ ਨੇ ਕੀਤਾ ਕੀ ਹੈਗਾ, ਗੁਰੂਆਂ ਨੇ ਕੀ ਸਿਖਾਇਆ ਔਰ ਲੋਕ ਕਿੱਥੇ ਅੱਗੇ ਲੈ ਕੇ ਗਏ ਆ ਉਹਨੂੰ। ਤਾਂ ਮੇਰਾ ਸਿਰਫ ਇਹੀ ਨਹੀਂ ਸੀਗਾ ਕਿ ਹਰ ਸਿੱਖ ਦੇ ਘਰ ਕਿਤਾਬ ਹੋਣੀ ਚਾਹੀਦੀ ਹੈ, ਉਹ ਤਾਂ ਠੀਕ ਹੈ ਹੋਏਗੀ, ਬਟ ਜਿਹੜੇ ਨੌਨ ਸਿੱਖਸ ਹੈ ਜਿਹੜੇ ਸ਼ਾਂਤੀ ਔਰ ਪਿਆਰ ਨੂੰ ਮੱਦੇਨਜ਼ਰ ਰੱਖਦੇ ਹੈਗੇ ਉਹਨਾਂ ਦੇ ਕੋਲ ਵੀ ਇਹ ਬੁੱਕ ਹੋਣੀ ਚਾਹੀਦੀ। ਕਿਵੇਂ ਮਿਲ ਸਕਦੀ ਹੈ ਬੁੱਕ ਜੇ ਕਿਸੇ ਆਮ? ਉਹ ਮੈਂ ਤੁਹਾਨੂੰ ਦੇ ਦਾਂਗਾ ਉਸ ਦੇ ਵਿੱਚ, ਲੇਕਿਨ ਗੋ ਟੂ ਦਾ, ਅੱਜ ਕੱਲ੍ਹ ਤਾਂ ਨੈੱਟ ਹੈਗਾ, ਅੱਜ ਕੱਲ੍ਹ ਤਾਂ ਵੈਬਸਾਈਟ ਖੁੱਲ੍ਹ ਜਾਂਦੀ ਹੈਗੀ, ਉੱਥੇ ਤੁਸੀਂ ਪੰਚ ਕਰੋ ਔਰ ਮਿਲ ਸਕਦੀ ਹੈਗੀ। ਪਰ ਉਹ ਤਾਂ ਜਿਸ ਨੇ ਲੱਭਣੀ ਹੈ ਔਰ ਖਰੀਦਣੀ ਹੈ ਉਹ ਤਾਂ ਖਰੀਦ ਹੀ ਲਏਗਾ, ਖਰੀਦਣ ਵਾਲਾ ਪਿੱਛੇ ਨਹੀਂ ਰਹਿ ਸਕਦਾ। ਇਹੀਓ ਚੀਜ਼ ਮੈਂ ਆਪਣੀ ਜ਼ਿੰਦਗੀ 'ਚ ਕਹਿੰਦਾ, ਅਗਰ ਤੁਹਾਨੂੰ ਪੈਸ਼ਨ ਹੈ ਤਾਂ ਤੁਸੀਂ ਲੱਭ ਵੀ ਲਓਗੇ। ਇਹ ਹਰ ਸ਼ਖਸ ਦੀ ਰੀਚ ਵਿੱਚ ਹੈ? ਉਹ ਬਿਲਕੁਲ, ਕਿਉਂ ਨਹੀਂ ਹੈ, ਕੋਸ਼ਿਸ਼ ਕਰ ਰਹੇ ਹਾਂ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਵਿੱਚ ਇਹ ਲੈ ਕੇ ਜਾਈਏ ਔਰ ਜਿਹੜਾ ਇਸ ਤੋਂ ਪੈਸਾ ਬਚੇਗਾ, ਅਗਰ ਬਚਿਆ, ਖਰਚਾ ਬਹੁਤ ਹੈ, ਉਸ ਤੋਂ ਬਾਅਦ ਜਿਹੜਾ ਬਚੇਗਾ ਉਹ ਵੀ ਅਸੀਂ ਪੰਜਾਬ ਦੇ, ਮੈਂ ਤਾਂ ਸਪੋਰਟਸਮੈਨ ਹੈਗਾ ਤਾਂ ਕੋਸ਼ਿਸ਼ ਕਰਾਂਗਾ, ਜਿਹੜਾ ਮੇਰੇ ਬਾਕੀ ਗਰੁੱਪ ਹੈ ਅਜੇ ਸੇਠੀ ਆ ਬਾਕੀ, ਉਹਨਾਂ ਨੂੰ ਇਹ ਕਿਹਾ ਹੈ ਕਿ ਉਸ ਤੋਂ ਬਾਅਦ ਇਹ ਪੈਸਾ ਅਸੀਂ ਉਹ ਪੰਜਾਬ ਦੇ ਯੰਗ ਜਿਹੜੇ ਬੱਚੇ ਹੈ ਉਹਨਾਂ ਦੇ ਵਿੱਚ ਲਗਾਉਣ ਦੀ ਕੋਸ਼ਿਸ਼ ਕਰਾਂਗੇ, ਅੱਛੇ ਤਰਫ ਪੰਜਾਬ ਦੇ ਬੱਚਿਆਂ ਨੂੰ ਲੈ ਕੇ ਜਾਣ ਦੀ ਕੋਸ਼ਿਸ਼ ਹੋਏਗੀ। ਬੜਾ ਅੱਛਾ ਇਨੀਸ਼ੀਏਟਿਵ ਹੈ ਤੁਹਾਡਾ। ਮੈਂ ਕੁਝ ਹੋਰ ਸਵਾਲ ਵੀ ਤੁਹਾਨੂੰ ਕਰਨੇ ਹੈਗੇ ਆ ਕਿ ਵਰਲਡ ਟੂਰ ਦੇ ਵਿੱਚ ਤੁਹਾਡਾ ਕੌਣ ਕੌਣ ਸਹਿਯੋਗ ਦੇ ਰਿਹਾ ਹੈਗਾ? ਇੱਕ ਛੋਟਾ ਜਿਹਾ ਬ੍ਰੇਕ ਲੈਣਾ ਕਪਿਲ ਦੇਵ ਜੀ।
ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਕਪਿਲ ਦੇਵ ਹਰਨ ਨਾਲ ਗੱਲਾਂ ਬਾਤਾਂ ਜਾਰੀ ਰਹਿਣਗੀਆਂ, ਕਿਉਂਕਿ ਇਹ ਕਿਤਾਬ ਜਿਹੜੀ ਹੈਗੀ ਇਤਿਹਾਸਿਕ ਕਿਤਾਬ ਹੈਗੀ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 595ਵੇਂ ਪ੍ਰਕਾਸ਼ ਪੁਰਬ ਨਾਲ ਸੰਬੰਧਿਤ। ਬਹੁਤ ਸਾਰੇ ਸਮਾਗਮ ਹੋ ਰਹੇ ਆ ਅਤੇ ਜਦੋਂ ਇੱਕ ਕ੍ਰਿਕਟਰ ਨੇ ਪਹਿਲ ਕੀਤੀ ਹੈਗੀ ਹੈ ਤਾਂ ਉਸ ਪਹਿਲ ਨੂੰ ਸਮਝਣਾ ਅਤੇ ਜਾਣਨਾ ਬੜਾ ਜ਼ਰੂਰੀ ਹੈਗੀ ਹੈ। ਬ੍ਰੇਕ ਤੋਂ ਬਾਅਦ ਵਾਪਸ ਆਵੇ। ਵਕਫੇ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਕਪਿਲ ਦੇਵ ਹਰੀ ਸਾਡੇ ਨਾਲ ਮੌਜੂਦ ਹੈਗੇ ਆ। ਕਪਿਲ ਦੇਵ ਹਰਾ ਤੋਂ ਅਸੀਂ ਬਹੁਤ ਸਾਰੇ ਸਵਾਲ ਲੈਣੇ ਹੈਗੇ ਆ। ਕਪਿਲ ਦੇਵ ਜੀ, ਮੈਂ ਬ੍ਰੇਕ ਤੋਂ ਪਹਿਲਾਂ ਇੱਕ ਸਵਾਲ ਛੱਡ ਕੇ ਗਿਆ ਸੀਗਾ, ਇਹ ਵਰਲਡ ਟੂਰ ਦੇ ਵਿੱਚ ਤੁਸੀਂ ਕਿੱਥੇ ਕਿੱਥੇ ਜਾਣਾ, ਜੇ ਥੋੜ੍ਹੀ ਜਾਣਕਾਰੀ ਦੇ ਸਕਦੇ ਹੋ ਤਾਂ, ਅਤੇ ਇੱਕ ਉੱਥੇ ਕੌਣ ਕੌਣ ਸਹਿਯੋਗ ਦੇ ਰਿਹਾ ਤੁਹਾਨੂੰ? ਕੋਸ਼ਿਸ਼ ਕਰ ਰਹੇ ਹੈਗੇ ਕਿ ਅਯੋ ਅਪ੍ਰੈਲ ਦੇ ਵਿੱਚ ਵਿਸਾਖੀ ਦਾ ਬਹੁਤ ਵੱਡਾ ਉੱਥੇ ਮੇਲਿਆ ਹੁੰਦੇ ਹੈਗੇ, ਔਰ ਸ਼ਾਇਦ ਵਿਸਾਖੀ ਅਮੈਰੀਕਾ ਦੇ ਵਿੱਚ ਜਾਂ ਸਾਊਥ ਅਮੈਰੀਕਾ ਦੇ ਵਿੱਚ ਬਹੁਤ ਜ਼ੋਰਾਂ ਨਾਲ ਮਨਾਈ ਜਾਂਦੀ ਹੈਗੀ। ਮੇਰੇ ਦੋਸਤ ਹੈ ਇੰਦਰ ਦੁਸ਼ਾਂਤ, ਉਹ ਹੈਲਪ ਕਰ ਰਹੇ ਹੈਗੇ, ਇੱਕ ਵਰਿੰਦਰ ਹੈਗੇ ਪਰਹਾਰ, ਉਹ ਹੈਲਪ ਕਰ ਰਹੇ ਹੈ, ਜੈਗ ਹੈ, ਕਾਫੀ ਮੇਰੇ ਜੋ ਖਾਸ ਖਾਸ ਦੋਸਤ ਹੈ ਉਹ ਕੋਸ਼ਿਸ਼ ਕਰ ਰਹੇ ਹੈ ਕਿ ਅਸੀਂ ਉੱਥੇ ਇਸ ਬੁੱਕ ਨੂੰ ਰਿਲੀਜ਼ ਕਰੀਏ ਜਾਂ ਲੋਕਾਂ ਤੱਕ ਲੈ ਕੇ ਜਾਈਏ। ਉਸ ਦੇ ਨਾਲ ਰਜਿੰਦਰ ਸਿੰਘ ਕਹੀ, ਜਿਹੜਾ ਮੇਰੇ ਨਾਲ ਫਾਸਟ ਬੋਲਿੰਗ ਕੀਤੀ, ਟੈਸਟ ਕ੍ਰਿਕਟ ਖੇਲੇ, ਆਸਟ੍ਰੇਲੀਆ ਟੂਰ ਵਿੱਚ ਨਾਲ ਸੀਗਾ, ਇਸ ਟਾਈਮ ਉਹ ਅਮੈਰੀਕਾ ਰਹਿੰਦੇ ਹੈਗੇ, ਉਹਨਾਂ ਦੇ ਨਾਲ ਵੀ ਇੱਕ ਦਿਨ ਦਿੱਤਾ, 15-16 ਤਰੀਕ ਨੂੰ ਮੈਂ ਉਹਨਾਂ ਦੇ ਨਾਲ ਹਾਂ, ਉਹ ਵੀ ਆਪਣੇ ਦੋਸਤਾਂ ਨੂੰ ਬੁਲਾ ਕੇ ਡਿਨਰ ਕਰ ਰਹੇ ਹੈਗੇ, ਗੁਰਦੁਆਰੇ ਦੇ ਵਿੱਚ ਵੀ ਬੁਲਾਇਆ ਹੈਗਾ। ਤਾਂ ਇਸ ਤਰ੍ਹਾਂ ਜਿਹੜੇ ਥੋੜ੍ਹੇ ਬਹੁਤ ਦੋਸਤ ਹੈਗੇ ਉਹ ਨਾਲ ਜੁੜਦੇ ਜਾਂਦੇ ਹੈਗੇ। ਕਈ ਭਾਈ ਤੋਂ ਬਾਅਦ ਹੋਰ ਕਈ ਦੋਸਤ ਵੀ ਅੱਗੇ ਆਉਣਗੇ। ਅੱਗੇ ਬਿਸ਼ਨ ਭਾਅ ਜੀ ਨੇ ਵੀ ਪੁੱਛਿਆ ਸੀਗਾ, ਮੈਂ ਉਹਨਾਂ ਨੂੰ ਵੀ ਹਾਲੇ ਬੁੱਕ ਭੇਜਣੀ ਹੈਗੀ, ਉਹਨਾਂ ਨੇ ਵੀ ਪੁੱਛਿਆ ਸੀ ਕਿ ਬੁੱਕ ਆ ਗਈ ਹੈ, ਮੈਂ ਦੇਖੀ ਨਹੀਂ। ਮੈਂ ਕਿਹਾ ਪੂਰਾ ਮੈਂ ਕੰਮ ਪਾ ਰਿਹਾ ਸੀਗਾ, ਪੂਰਾ ਪੈਕ ਕਰ ਰਿਹਾ ਸੀਗਾ, ਜ਼ਰੂਰ ਮੈਂ ਸਾਰੇ ਆਪਣੇ ਜਿਹੜੇ ਕ੍ਰਿਕਟਰ ਦੋਸਤ ਹੈਗੇ ਜਾਂ ਜਿਹੜੇ ਮੇਰੇ ਸੀਨੀਅਰ ਜਾਂ ਜੂਨੀਅਰ ਸਭ ਨੂੰ ਇਹ ਬੁੱਕ ਪਹੁੰਚਾਵਾਂਗਾ, ਕੋਸ਼ਿਸ਼ ਕਰਾਂਗਾ। ਟੀਮ ਇੰਡੀਆ ਨੂੰ ਦਊਂਗੇ ਬੁੱਕ? ਟੀਮ ਇੰਡੀਆ ਨੂੰ ਸਿਰਫ ਕ੍ਰਿਕਟ ਖੇਲਣ ਦਿਓ, ਬਾਕੀ ਜ਼ਰੂਰ ਸਭ ਨੂੰ ਦਾਂਗੇ, ਕੋਸ਼ਿਸ਼ ਕਰਾਂਗੇ ਸਭ ਦੇ ਕੋਲ ਹੈ ਪਹੁੰਚੇ ਬੁੱਕ, ਜ਼ਿਆਦਾ ਤੋਂ ਜ਼ਿਆਦਾ ਲੋਕ ਦੇਖ ਸਕਣ। ਉਮੀਦ ਕਰਦਾ ਹੈ ਕਿ ਮੇਰੇ ਦੋਸਤ ਹੀ ਮੇਰੀ ਹੈਲਪ ਕਰ ਰਹੇ ਹੈ। ਅਤੇ ਮੈਂ ਬਸ ਵਿਸਾਖੀ ਦੇ ਆਸ ਪਾਸ, ਮੈਂ ਅਪ੍ਰੈਲ ਵਿੱਚ ਉੱਥੇ ਹੀ ਹੈਗਾ, ਸੈਨ ਫਰਾਂਸਿਸਕੋ, ਐਲਏ, ਵੈਨਕੂਵਰ, ਟੋਰੋਂਟੋ, ਜਿੱਥੇ ਜਿੱਥੇ ਮੌਕਾ ਮਿਲੀ ਜਾ ਰਿਹਾ ਹੈਗਾ ਜੁੜਦੇ ਜਾ ਰਿਹਾ, ਇੱਕ ਇੱਕ ਦਿਨ ਲੋਕਾਂ ਨੂੰ ਇਹ ਜਿਹੜੀ ਬੁੱਕ ਹੈਗੀ ਇਹ ਦਿਖਾਉਣ ਵਾਸਤੇ, ਕਿਤਾਬ ਦਿਖਾਉਣ ਵਾਸਤੇ। ਇੱਕ ਚੀਜ਼ ਜਿਹੜੀ ਤੁਸੀਂ ਕਹੀ ਹੈ ਕਿ ਜਿਹੜੇ ਇਹਨਾਂ ਤੋਂ ਫੰਡਸ ਆਉਣਗੇ ਅਸੀਂ ਕੋਸ਼ਿਸ਼ ਕਰਾਂਗੇ ਸਪੋਰਟਸ ਲਈ ਉਹਨਾਂ ਨੂੰ ਯੂਜ਼ ਕੀਤਾ ਜਾਵੇ। ਕੋਸ਼ਿਸ਼ ਨਹੀਂ, ਪੱਕਾ ਪੱਕਾ। ਚਲੋ ਬੜੀ ਚੰਗੀ ਗੱਲ ਲੱਗੀ। ਇਹ ਕੋਸ਼ਿਸ਼ ਵਾਲਾ ਕੰਮ ਹੈ ਕਿ ਕੋਸ਼ਿਸ਼ ਉਦੋਂ ਹੁੰਦੀ ਹੈ ਜਦੋਂ ਤੁਹਾਨੂੰ ਪਤਾ ਨਹੀਂ ਹੁੰਦਾ। ਇਹ ਹੁਣ ਹੈਗਾ ਕਿ ਅਸੀਂ ਇੱਥੇ ਤੱਕ ਪਹੁੰਚ ਗਏ ਹਾਂ, ਜੋ ਵੀ ਆਏਗਾ ਪਾਰਟ ਆਫ ਦੈਟ ਅਸੀਂ ਜ਼ਰੂਰ 100% ਪੰਜਾਬ ਦੇ ਯੁਵਾ ਜਿਹੜੇ ਹੈਗੇ, ਨੌਜਵਾਨ ਹੈਗੇ, ਜਿਨ੍ਹਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਖੇਲਾਂ ਦੇ, ਕਿਉਂਕਿ ਖੇਲ ਦੇ ਵਿੱਚ ਮੈਂ ਰਿਹਾ ਹੈ। ਐਕਚੁਲੀ ਕਪਿਲ ਜੀ, ਮੈਂ ਤਾਂ ਕਹਿ ਰਿਹਾ ਸੀ ਕਿਉਂਕਿ ਸਪੋਰਟਸ ਨਾਲ ਅਕਸਰ ਵਾਅਦੇ ਹੁੰਦੇ, ਟੁੱਟ ਜਾਂਦੇ, ਮੈਂ ਤਾਂ ਪੁੱਛਿਆ ਸੀ। ਇੱਥੇ ਸਾਡੇ ਨਾਲ ਕੋਈ ਨਹੀਂ, ਅਸੀਂ 4 ਦੋਸਤ ਹੈਗੇ, ਨਾ ਸਾਨੂੰ ਕਿਸੇ ਚੀਜ਼ ਦਾ ਲਾਲਚ ਹੈਗਾ। ਅਸੀਂ ਕਹਿੰਦੇ ਹਾਂ ਚਲੋ ਅਯੋ ਬਾਬੇ ਨੇ, ਬਾਬੇ ਦਾ ਆਸ਼ੀਰਵਾਦ ਆਇਆ ਤਾਂ ਇਹੋ ਕਰਨਾ ਚਾਹੀਦਾ। ਕ੍ਰਿਕਟ ਤੋਂ ਇਲਾਵਾ ਹੋਰ ਗੇਮਸ ਵੱਲ ਵੀ ਜਾਓਗੇ ਜਾਂ ਸਿਰਫ ਕ੍ਰਿਕਟ ਦੇ? ਨਹੀਂ ਨਹੀਂ, ਕ੍ਰਿਕਟ ਵਾਸਤੇ ਨਹੀਂ। ਇੱਕ ਗੱਲ ਮੈਂ ਬਹੁਤ ਕਲੈਰਿਟੀ ਹੈ ਮੇਰੇ ਥੋਟ ਵਿੱਚ ਕਿ ਕ੍ਰਿਕਟ ਨਹੀਂ, ਸਪੋਰਟਸ ਜਿਹੜਾ ਸਿਰਫ ਕਹੇ ਕਿ ਕ੍ਰਿਕਟ, ਕ੍ਰਿਕਟ ਦੇ ਵਿੱਚ ਬਹੁਤ ਬੰਦੇ ਗਏ ਹੋਏ ਆ, ਬਹੁਤ ਅਸੀਂ ਕੋਸ਼ਿਸ਼ ਕਰਾਂਗੇ। ਪੈਸਾ ਵੀ ਹੈ, ਬੜਾ ਪੈਸਾ ਵੀ ਹੈ, ਉੱਥੇ ਬਹੁਤ ਹੈ, ਲੋਕ ਕਾਫੀ ਕਰ ਸਕਦੇ ਆ। ਇਹਦੀ ਕਿ ਕ੍ਰਿਕਟਰ ਨੂੰ ਨਹੀਂ ਹੋਏਗਾ, ਕੋਈ ਅੱਛਾ ਕ੍ਰਿਕਟਰ ਹੋਏਗਾ ਔਰ ਉਸਦੀ ਹੈਲਪ ਕਰ ਸਕਾਂਗੇ, ਬਟ ਬਾਕੀ ਖੇਲਾਂ ਦੇ ਵਾਲਿਆਂ ਨੂੰ ਵੀ ਧਿਆਨ ਦੇਣਾ ਚਾਹਾਂਗੇ। ਬੜਾ ਅੱਛਾ ਲੱਗਦਾ ਕਿ ਕਬੱਡੀ ਦੇ ਅੱਜ ਆਉਂਦੇ ਹੈਗੇ ਜਿਹੜੇ ਛੋਟੇ ਛੋਟੇ ਸਾਡੇ ਆਪਣੇ ਪੁਰਾਣੇ ਖੇਲ ਹੈ ਉਹਨਾਂ ਦੇ 'ਚ ਧਿਆਨ ਦਾਂਗੇ। ਕਪਿਲ ਦੇਵ ਜੀ, ਕ੍ਰਿਕਟ ਤੋਂ ਇਲਾਵਾ ਕੀ ਖੇਡਦੇ ਸੀ? ਫੁੱਟਬਾਲ ਦਾ ਤਾਂ ਮੈਨੂੰ ਪਤਾ, ਗੋਲਫ ਦਾ ਵੀ ਮੈਨੂੰ ਪਤਾ, ਮੈਂ ਤਾਂ ਸਭ ਤੋਂ ਇਲਾਵਾ ਜਿਹੜਾ ਕਿਸੇ ਨੂੰ ਨਹੀਂ ਪਤਾ, ਮੈਂ ਕਬੱਡੀ, ਖੋ ਖੋ, ਮੈਂ ਤਾਂ ਕੰਚੇ ਵੀ ਖੇਡਦਾ ਸੀਗਾ, ਮੈਂ ਪਤੰਗ ਵੀ ਉਡਾਉਂਦਾ ਸੀਗਾ, ਐਂਡ ਮੈਂ ਤਾਂ ਅਮਰੂਦ ਵੀ ਤੋੜਦਾ ਹੁੰਦਾ ਸੀਗਾ, ਅੰਬ ਵੀ ਤੋੜਦਾ ਸੀਗਾ। ਸੋ ਖੇਲ ਦੇ ਵਿੱਚ ਜਦੋਂ ਕਹੇ ਤਾਂ ਸਾਰੇ ਖੇਲ ਇੱਕ ਤਰ੍ਹਾਂ ਦੇ ਹੁੰਦੇ ਆ, ਤੁਸੀਂ ਕਿਸੇ ਖੇਲ ਵਿੱਚ ਤੁਹਾਡਾ ਧਿਆਨ ਜ਼ਿਆਦਾ ਚਲਾ ਜਾਂਦਾ ਹੈਗਾ। ਤਾਂ ਮੈਂ ਨਹੀਂ ਮੰਨਦਾ ਕਿ ਖੇਲ ਤੋਂ ਕੋਈ ਇੱਕੋ ਹੀ ਖੇਲ ਹੋਣਾ ਚਾਹੀਦਾ, ਖੇਲ ਖੇਲ ਹੈਗੇ, ਔਰ ਜਿਹੜਾ ਖੇਲ ਤੁਸੀਂ ਅੱਛੀ ਤਰ੍ਹਾਂ ਖੇਲ ਸਕੋ ਉਹੀ ਸਭ ਤੋਂ ਵੱਡਾ। ਕਪਿਲ ਦੇਵ ਦੇ ਮੋਢਿਆਂ 'ਤੇ ਅੱਜ ਵੀ ਬਹੁਤ ਭਾਰ ਹੈ। ਬਿਲਕੁਲ ਨਹੀਂ ਨਹੀਂ ਹੈਗਾ, ਭਾਰ ਲੈ ਕੇ ਨਹੀਂ ਚੱਲਦਾ, ਇਹ ਤਾਂ ਪੈਸ਼ਨ ਹੈ, ਸ਼ੌਂਕ ਹੈ।
ਭਾਰ ਲੈ ਕੇ ਚੱਲੋਗੇ, ਸਿਰਦਰਦੀ ਹੈਗੀ। ਮੋਢੇ ਮਜ਼ਬੂਤ ਕਿਵੇਂ ਕੀਤੇ ਕਪਿਲ ਦੇਵ ਨੇ? ਕੀ ਕੰਮ ਕਰਨਾ, ਕੰਮ ਕਰਦੇ ਹੋਏ ਕੀ ਕੋਈ ਤਕਲੀਫ ਨਹੀਂ ਹੈ? ਜਿਵੇਂ ਤੁਸੀਂ ਅੱਜ ਆਪਣਾ ਕੰਮ ਕਰ ਰਹੇ ਹੋ, ਅਗਰ ਇਹ ਤੁਹਾਨੂੰ ਤਕਲੀਫ ਹੈ ਕਦੀ ਨਾ ਕਰਨਾ, ਅਗਰ ਤੁਹਾਨੂੰ ਅੱਛਾ ਲੱਗਦਾ ਤਾਂ ਜ਼ਰੂਰ ਕਰੋ। ਇਹੀਓ ਮੇਰੀ ਜ਼ਿੰਦਗੀ ਦੀ ਇੱਕੋ ਹੀ ਏਮ ਰਹਿੰਦਾ। ਮੈਨੂੰ ਖੇਡਣਾ ਅੱਛਾ ਲੱਗਦਾ ਸੀਗਾ ਤਾਂ ਮੈਂ ਬਹੁਤ ਖੇਡਦਾ ਹੁੰਦਾ ਸੀ। ਹੁਣ ਉਮਰ ਇਹ ਹੋ ਗਈ ਹੈ, ਨਹੀਂ ਖੇਡਿਆ ਜਾਂਦਾ। ਹੁਣ ਕੀ ਕਰੀਏ, ਹੱਡੀਆਂ ਜਵਾਬ ਦੇ ਗਈਆਂ। ਹੁਣ ਕਹਿੰਦਾ ਬੰਦਾ ਆਰਾਮ ਨਾਲ ਬਾਕੀ ਕੰਮ ਕਰ ਲਓ। ਪਰ ਜੋ ਵੀ ਕੰਮ ਕਰਦਾ, ਕੋਸ਼ਿਸ਼ ਕਰਦਾ ਕਿ ਮੈਂ ਪੈਸ਼ਨ ਦੇ ਨਾਲ 100% ਦੇ ਸਕਾਂ। ਇਹ ਟੂਰ ਪੈਸ਼ਨ ਦੇ ਨਾਲ ਹੋਰ ਅੱਗੇ ਵੱਧ ਸਕਦਾ ਜਿੰਨਾ ਤੁਸੀਂ ਦੱਸਿਆ? ਜਿਸ ਤਰ੍ਹਾਂ ਲੋਕ ਮਿਲਦੇ ਜਾਣਗੇ, ਜਿਵੇਂ ਇੰਦਰ ਭਾਅ ਜੀ ਮਿਲੇ, ਉਹਨਾਂ ਨੇ ਕਿਹਾ ਮੇਰੇ ਹੈਗੇ 3 ਦੋਸਤ ਇੱਥੇ, ਇਹਨਾਂ ਦੇ ਨਾਲ ਡਿਨਰ ਹੋਏਗਾ, ਫਿਰ ਕੈਨੇਡਾ, ਫਿਰ ਲੰਡਨ, ਇੰਗਲੈਂਡ ਹੋਏਗਾ। ਉਸ ਤੋਂ ਬਾਅਦ ਅਗਰ ਹੋਇਆ, ਅੱਜ ਬਹੁਤ ਸਾਡੇ ਭਰਾ ਇੱਧਰ ਦੁਬਈ ਗਲਫ ਦੇ ਵਿੱਚ ਹੈਗੇ, ਫਿਰ ਆਸਟ੍ਰੇਲੀਆ, ਨਿਊਜ਼ੀਲੈਂਡ ਹੈ। ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਬੁੱਕ ਨੂੰ ਟਾਈਮ ਵੀ ਚਾਹੀਦਾ। ਬੰਦਾ ਕੋਈ ਕਹੇ ਕਿ ਇਹ ਬਿਜ਼ਨਸ ਨਹੀਂ ਹੈਗਾ, ਇਹ ਤਾਂ ਪੈਸ਼ਨ ਹੈਗਾ। ਸੋ ਪਹਿਲੇ ਕੰਮ ਵੀ ਹੈਗਾ, ਜਿਹੜੀ ਬੀੜਾ ਉਠਾਇਆ ਹੋਇਆ ਹੈਗਾ ਆਪਣਾ ਕੰਮ ਕਰਨ ਦਾ, ਉਹ ਕਰਨਾ। ਉਸ ਤੋਂ ਬਾਅਦ ਜਦੋਂ ਫਰੀ ਟਾਈਮ ਮਿਲਦਾ ਜਾਂਦਾ, ਬੰਦਾ ਕਹਿੰਦਾ ਚਲੋ ਇਹ ਵੀ ਕੰਮ ਕਰਨਾ ਚਾਹੀਦਾ। ਕਪਿਲ ਦੇਵ ਜੀ, ਤੁਸੀਂ ਬਾਇਓਗ੍ਰਾਫੀ ਵੀ ਆਪਣੀ ਕੀਤੀਆਂ ਹੈਗੀਆਂ 2-3, ਤੁਸੀਂ ਹੁਣ ਇੱਕ ਇਹ ਕਿਤਾਬ ਵੀ ਲਿਖੀ ਹੈ, 2-3 ਫਿਲਮਾਂ ਵਿੱਚ ਵੀ ਤੁਸੀਂ ਰੋਲ ਕੀਤੇ ਹੈਗੇ ਆ। ਮੈਂ ਕਲੈਰਿਟੀ ਦੱਸ ਦਵਾਂ, ਜਿਹੜੀ ਵੀ ਪਿਕਚਰਾਂ ਦੇ ਕੋਈ ਕਹਿੰਦੇ ਰੋਲ ਕੀਤੇ, ਮੈਂ ਕਦੀ ਨਹੀਂ ਕੋਈ ਰੋਲ ਕੀਤਾ। ਅਗਰ ਮੈਂ ਕਪਿਲ ਦੇਵ ਵੀ ਪਿਕਚਰ ਵਿੱਚ ਆ ਕੇ ਬਣ ਕੇ ਆਇਆ ਤਾਂ ਉਹ ਐਕਟਿੰਗ ਜਾਂ ਰੋਲ ਨਹੀਂ ਹੋ ਸਕਦਾ। ਨਹੀਂ, ਉਹ ਐਕਟਿੰਗ ਨਹੀਂ ਹੋ ਸਕਦੀ ਕਿ ਤੁਸੀਂ ਕਪਿਲ ਦੇਵ ਉਹ ਫਿਲਮ ਵਿੱਚ ਆ ਕੇ ਅਵਾਰਡ ਦੇ ਰਹੇ ਹੋ ਜਾਂ ਕੁਛ ਕਰ ਰਹੇ ਹੋ, ਤਾਂ ਉਹ ਐਕਟਿੰਗ ਨਹੀਂ ਹੈ। ਕਿਉਂਕਿ ਮੈਂ ਸੋਚਦਾ ਨਹੀਂ, ਮੈਨੂੰ ਬਤੌਰ ਐਕਟਰ ਆ ਜਾਣਗੇ ਕਪਿਲ ਦੇਵ ਹੁਣ ਫਿਲਮ? ਇਸ ਤਰ੍ਹਾਂ ਨਹੀਂ, ਮੈਂ ਇਹ ਸੋਚਦਾ ਕਿ ਫਿਲਮ ਸਟਾਰ ਆ ਕੇ ਸਾਡੇ ਖੇਡ ਕ੍ਰਿਕਟ ਹਾਕੀ ਕਬੱਡੀ ਇੰਨਾ ਉਹ ਪ੍ਰੋਤਸਾਹਨ ਦਿੰਦੇ ਹੈਗੇ, ਅਤੇ ਸਾਡੇ ਕੋਲ ਵੀ ਜਦੋਂ ਕੋਈ ਫਿਲਮ ਵਾਲਾ ਆਉਂਦਾ ਹੈ ਤਾਂ ਅਸੀਂ ਛੋਟੇ ਜਿਹੇ ਉਹਨਾਂ ਨੂੰ ਹੈਲਪ ਕਰ ਸਕਦੇ ਹਾਂ, ਕਿਉਂ ਨਹੀਂ। ਔਰ ਮੇਰੀ ਐਕਟਿੰਗ ਦੀ ਗੱਲ ਕਹੀ, ਪੋਲੀਟਿਕਸ ਔਰ ਐਕਟਿੰਗ ਵਿੱਚ ਮੈਂ ਕਦੀ ਨਹੀਂ ਜਾਊਂਗਾ। ਇਹ ਮੇਰਾ ਅਗਲਾ ਸਵਾਲ ਸੀ, ਤੁਸੀਂ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਗਿਆ। ਮੈਨੂੰ ਉਮੀਦ ਲੱਗਦੀ ਹੈ ਕਿ ਇਹੀਓ ਚੰਦ ਕੁਐਸਚਨ ਰਹਿ ਗਏ ਜਾਂ ਸਵਾਲ, ਤਾਂ ਮੈਨੂੰ ਨਹੀਂ ਲੱਗਦਾ ਕਿ ਮੈਨੂੰ ਇਹ ਕੰਮ ਕਰਨਾ ਅੱਛਾ ਲੱਗਦਾ। ਇਹ ਹਜੇ ਵੀ ਤੁਹਾਨੂੰ ਇਨ ਸਵਿੰਗਿੰਗ ਯਾਰਕਰ ਸਿੱਟਣ ਦੀ ਆਦਤ ਹੈ? ਨਹੀਂ, ਮੈਨੂੰ ਬਸ ਇਹ ਉਹ ਸੁੱਟ ਲਈ ਜਿਹੜੀਆਂ ਸੁੱਟਣੀਆਂ ਸੀ, ਹੁਣ ਇਹ ਜੇ ਕੰਮ ਕਰਨ ਦਾ ਅੱਛਾ ਲੱਗਦਾ ਹੈਗਾ ਕਿ ਹਰ ਉਮਰ ਦੇ ਵਿੱਚ ਇੱਕ ਟਾਈਮ ਹੁੰਦਾ ਕੀ ਕਰ ਸਕਦੇ। ਇਸ ਤੋਂ ਬਾਅਦ ਹੋਰ ਕਿਹੜਾ ਪ੍ਰੋਜੈਕਟ ਹੋਊ? ਰੱਬ ਜਾਣੇ ਕਿਹੜਾ, ਬਾਬਾ ਪਕੜਾ ਦੇ, ਬਾਬਾ ਜੀ ਕਹਿਣ ਚੱਲ ਬੇਟਾ ਇਹ ਕਰ। ਕੋਈ ਇਸ ਬਾਰੇ ਫਿਲਮ ਸੋਚੀ ਹੈ ਕਿ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਬਾਰੇ ਜਾਂ ਸਿੱਖ ਇਤਿਹਾਸ ਬਾਰੇ? ਆਈ ਥਿੰਕ ਨੌਲੇਜ ਇਜ਼ ਸਟਰੈਂਥ, ਔਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ। ਔਰ ਸਹੀ ਨੌਲੇਜ ਦੋ ਤਰ੍ਹਾਂ ਦਾ ਹੁੰਦਾ, ਇੱਕ ਨੌਲੇਜ ਹੁੰਦੀ ਹੈ ਡਿਸਟਰੋਏ ਨੌਲੇਜ ਹੁੰਦੀ ਹੈ ਕਿ ਉਲਟੀ ਸਿੱਧੀ, ਇੱਕ ਹੁੰਦਾ ਸਹੀ ਨੌਲੇਜ, ਔਰ ਸਹੀ ਨੌਲੇਜ ਤੁਹਾਨੂੰ ਸਹੀ ਜਗ੍ਹਾ ਲੈ ਕੇ ਜਾਂਦੇ ਆ। ਅੱਜ ਦੁਨੀਆ ਜਿਸ ਜਗ੍ਹਾ 'ਚ ਹੈਗੀ, ਇੱਥੇ ਬੜੇ ਸ਼ਾਂਤੀ ਦੀ ਜ਼ਰੂਰਤ ਹੈਗੀ, ਐਂਡ ਕੁਛ 2-5% ਇਹੋ ਜਿਹੇ ਲੋਕ ਹੈਗੇ ਜਿਹੜੇ ਡਿਸਟਰੋਏ ਕਰ ਦਿੰਦੇ ਹੈਗੇ ਆਪਣੇ ਰਿਲੀਜੀਅਸ ਨੂੰ, ਐਂਡ ਪੋਰਟਰੇ ਕਰਦੇ ਆ ਗਲਤ। ਆਈ ਥਿੰਕ ਉਹ ਚੀਜ਼ ਰੁਕਣੀ ਚਾਹੀਦੀ ਹੈ। ਕਪਿਲ ਦੇਵ ਹੋਰਾਂ ਅੱਗੇ ਬਹੁਤ ਸਵਾਲ ਆਏ ਹੋਣਗੇ ਜਦੋਂ ਤੁਸੀਂ ਇਸ ਕੰਸੈਪਟ ਬਾਰੇ ਸੋਚਿਆ, ਉਹਨਾਂ ਸਵਾਲਾਂ ਨੂੰ ਕਿਵੇਂ ਦੂਰ ਕੀਤਾ? ਕਿਸੇ ਸ਼੍ਰੋਮਣੀ ਕਮੇਟੀ ਨਾਲ ਕੰਟੈਕਟ ਕੀਤਾ ਜਾਂ ਕਿਸੇ ਹੋਰ ਸਿੱਖ ਸੰਸਥਾਵਾਂ ਨਾਲ, ਕਿਸੇ ਸਿੱਖ ਜਥੇਬੰਦੀਆਂ ਨਾਲ? ਕਿਸੇ ਨਾਲ ਨਹੀਂ, ਬਾਬੇ ਦੀ ਉੱਪਰ ਤੋਂ ਆਵਾਜ਼ ਆਈ ਹੈ ਤਾਂ ਕਿਸੇ ਨਾਲ ਕੀ ਕਰਨਾ? ਤੁਸੀਂ ਗਲਤ ਕੰਮ ਹੈ ਤਾਂ ਸਭ ਕੁਝ ਗਲਤ ਹੈ। ਇਹ ਤਾਂ ਅਸੀਂ ਕਿਸੇ ਦੇ ਕੋਲੋਂ ਪੁੱਛਣ ਦੀ ਜ਼ਰੂਰਤ ਨਹੀਂ, ਇੱਕ ਥੋਟ ਆਇਆ ਔਰ ਦੱਸਣਾ ਚਾਹੁੰਦੇ ਹੈਗੇ ਕਿ ਦੁਨੀਆ ਦੇ ਵਿੱਚ ਸਿਰਫ ਹਿੰਦੁਸਤਾਨ ਵਿੱਚ ਜਾਂ ਇਰਾਨ ਜਾਂ ਪਾਕਿਸਤਾਨ ਵਿੱਚ ਗੁਰਦੁਆਰੇ ਨਹੀਂ ਰਹਿ ਗਏ ਹੈ, ਇਹ ਗੁਰਦੁਆਰੇ ਸਿੱਖਿਜ਼ਮ ਸਾਰੀ ਦੁਨੀਆ ਦੇ ਵਿੱਚ ਗਏ ਹੈ। ਔਰ ਇੰਗਲੈਂਡ ਲਓ, ਤੁਸੀਂ ਕੀਨੀਆ ਦੇਖੋ, ਇੰਨੇ ਅੱਛੇ ਅੱਛੇ ਗੁਰਦੁਆਰੇ। ਤੁਸੀਂ ਅਮੈਰੀਕਾ ਜਾ ਕੇ ਦੇਖੋ, ਇੰਨੇ ਅੱਛੇ ਗੁਰਦੁਆਰੇ। ਸੋ ਇਹ ਅਗਰ ਕਿਸੇ ਨੂੰ ਕੋਈ ਪਰਮਿਸ਼ਨ ਲੈਣੀ ਹੈ ਬਾਬੇ ਦਾ ਨਾਮ ਲੈਣ ਵਾਸਤੇ, ਤਾਂ ਫਿਰ ਮੈਨੂੰ ਨਹੀਂ ਪਤਾ ਮੈਂ ਠੀਕ ਕਰ ਰਿਹਾ ਕਿ ਜਾਂ ਗਲਤ ਕਰ ਰਿਹਾ। ਬਾਬੇ ਦੇ ਨਾਮ ਲੈਣ ਵਾਸਤੇ ਕਦੀ ਕਿਸੇ ਤੋਂ ਪਰਮਿਸ਼ਨ ਨਹੀਂ ਲੈਣੀ। ਕਪਿਲ ਦੇਵ ਦੇ ਮਨ ਵਿੱਚ ਕੀ ਚੱਲ ਰਿਹਾ ਸੀਗਾ ਜਦੋਂ ਤੁਸੀਂ ਇਸ ਸੁਪਨੇ ਬਾਰੇ ਸੋਚਿਆ? ਕੁਛ ਨਹੀਂ, ਇਹੀ ਸੋਚ ਰਿਹਾ ਸੀਗਾ ਕਿ ਪੂਰਾ ਕਿਵੇਂ ਹੋਏਗਾ। ਔਰ ਫਿਰ ਆਸਤਾ ਆਸਤਾ ਲੋਕ ਜੁੜਨੇ ਸ਼ੁਰੂ ਹੋਏ। ਜਦੋਂ ਲੋਕ ਤੁਹਾਡੇ ਦੋਸਤ ਨਾਲ ਜੁੜਨੇ ਸ਼ੁਰੂ ਹੋ ਜਾਂਦੇ ਆ ਤਾਂ ਸਭ ਕੰਮ ਪੂਰੇ ਹੁੰਦੇ। ਕ੍ਰਿਕਟਰ ਦੋਸਤ ਕੋਈ ਜੁੜਿਆ? ਆਈ ਥਿੰਕ ਮੇਰੇ ਕ੍ਰਿਕਟਰ ਦੋਸਤ 2-3 ਹੈਗੇ ਜਿਹੜੇ ਸਮਝਦੇ ਆ ਪੰਜਾਬੀ, ਪੰਜਾਬ ਨੂੰ ਜਾਂ ਪੰਜਾਬੀਆਂ ਨੂੰ। ਉਹ ਇੱਕ ਬਲਵਿੰਦਰ ਸਿੰਘ ਸੰਧੂ ਸੀਗਾ ਜਿਹੜਾ ਉਹ ਬੰਬੇ ਰਹਿੰਦਾ ਹੈਗਾ, ਪਰ ਜਿਸ ਨਾਲ ਵੀ ਗੱਲ ਕੀਤੀ ਕਿਸੇ ਨੇ ਇਹ ਨਹੀਂ ਸੋਚਿਆ ਸੀ ਮੈਂ ਇਹ ਕੰਮ ਕਰਾਂਗਾ, ਅਤੇ ਉਹਨਾਂ ਨੂੰ ਅੱਛਾ ਲੱਗਦਾ। ਤੁਸੀਂ ਪਟਿਆਲੇ ਜਦੋਂ ਜਾਂਦੇ ਸੀ ਸਿੱਧੂ ਭਾਅ ਜੀ ਘਰ, ਤੁਸੀਂ ਬੜੇ ਪਰੌਂਠੇ ਪਰੌਂਠੇ ਖਾਧੇ ਆ,
ਅਤੇ ਸਿੱਧੂ ਭਾਈ ਦਾ ਕੋਈ ਯੋਗਦਾਨ ਰਿਹਾ ਨਾਲ? ਨਹੀਂ, ਉਹਨਾਂ ਨੂੰ ਦੱਸਿਆ ਮੈਂ, ਉਹਨਾਂ ਨੇ ਬੜੇ ਖੁਸ਼ ਹੋਏ, ਕਹਿੰਦੇ ਅੱਛਾ ਇਹ ਕਿਸ ਤਰ੍ਹਾਂ ਹੋ ਗਿਆ ਸ਼ੁਰੂ। ਮੈਂ ਕਿਹਾ ਬਸ ਨਾਲ ਜੁੜਦੇ ਗਏ ਲੋਕ, ਔਰ ਅੱਛਾ ਲੱਗਿਆ ਕਿ ਸਿੱਧੂ ਜੀ ਨੂੰ ਇਹ ਪੂਰੀ ਦਿਖਾਇਆ ਸੀਗਾ ਮੈਂ। ਅਤੇ ਕਪਿਲ ਦਾ ਮਨ ਕਰਦਾ ਕਿ ਕਰਤਾਰਪੁਰ ਸਾਹਿਬ 'ਤੇ ਜਾ ਕੇ ਦਰਸ਼ਨ ਕੀਤੇ ਜਾਣ? ਮੈਂ ਗਿਆ ਸੀਗਾ, ਲਾਇਲਪੁਰ ਗਿਆ ਸੀਗਾ, ਲੋਧੀ ਗਿਆ ਸੀਗਾ, ਅਤੇ ਮੈਂ ਬੜਾ ਅੱਛਾ ਲੱਗਿਆ ਮੈਨੂੰ। ਦੇਖੋ ਵਕਤ ਇੰਨਾ ਹੁੰਦਾ, ਬੰਦਾ ਗੱਲਾਂ ਬਹੁਤ ਜ਼ਿਆਦਾ ਵੱਡੀਆਂ ਵੱਡੀਆਂ ਕਰਦੇ ਹੈ, ਪਰ ਇਸ ਛੋਟੇ ਜਿਹੇ ਟਾਈਮ ਦੇ ਵਿੱਚ ਵੀ ਮੈਂ ਇੰਨਾ ਕੁਛ ਸਿੱਖ ਲਿਆ, ਉਹੀ ਓ ਕਾਫੀ ਹੈਗਾ। ਨਹੀਂ, ਹੁਣ ਮਨ ਕਰਦਾ ਜੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲਦਾ ਹੈਗਾ, ਉਸ ਤੋਂ ਬਾਅਦ ਕਪਿਲ ਦੇਵ ਜੀ ਇਹ ਕਿਤਾਬ ਲੈ ਕੇ ਉੱਥੇ ਜਾਣਗੇ? ਮੈਂ ਹਰ ਜਗ੍ਹਾ ਜਾਵਾਂਗਾ, ਕਿਉਂ ਉੱਥੇ ਹੀ ਕਿਉਂ ਜਾਣਾ? ਬਾਬੇ ਨੇ ਕੋਈ ਰੋਕ ਨਹੀਂ ਲਗਾਈ, ਇੱਥੋਂ ਲੈ ਕੇ ਅਫਰੀਕਾ ਤੋਂ ਲੈ ਕੇ ਆਸਟ੍ਰੇਲੀਆ, ਨਿਊਜ਼ੀਲੈਂਡ, ਅਸੀਂ ਹਰ ਜਗ੍ਹਾ ਜਾਵਾਂਗੇ ਇਸ ਦੇ ਵਿੱਚ। ਔਰ ਮੈਨੂੰ ਨਹੀਂ ਲੱਗਦਾ ਕਿ ਜਦੋਂ ਤੁਸੀਂ ਇਹੋ ਜਿਹਾ ਕੰਮ ਕਰਦੇ ਹੋ ਕੋਈ ਰੁਕਾਵਟ ਵੀ ਆਏਗੀ। ਕਪਿਲ ਦੇ ਦੋਸਤ ਇਮਰਾਨ ਖਾਨ ਨਾਲ ਵੀ ਮੁਲਾਕਾਤ ਹੋਊਗੀ? ਹਾਂ ਜ਼ਰੂਰ, ਅਗਰ ਮੌਕਾ ਮਿਲਿਆ ਤਾਂ ਜ਼ਰੂਰ ਮਿਲਾਂਗੇ। ਇਮਰਾਨ ਖਾਨ ਨਾਲ ਇਸ ਬੁੱਕ ਬਾਰੇ ਡਿਸਕਸ ਹੋਇਆ? ਬਿਲਕੁਲ ਨਹੀਂ, ਬਿਲਕੁਲ ਨਹੀਂ ਹੋਇਆ, ਬਿਲਕੁਲ ਨਹੀਂ ਹਾਲੀ। ਆਈ ਥਿੰਕ ਉਹ ਪ੍ਰਾਈਮ ਮਿਨਿਸਟਰ ਹੈ ਆਪਣੀ ਕੰਟਰੀ ਦੇ, ਉਹਨਾਂ ਦੇ ਕੋਲ ਬਾਕੀ ਹੋਰ ਬੜਾ ਕੰਮ ਹੈਗਾ ਜਿਹੜਾ ਉਹਨਾਂ ਨੂੰ ਕਰਨਾ ਹੈਗਾ। ਮੈਂ ਤਾਂ ਆਪਣਾ ਆਪਣੇ ਦੋਸਤਾਂ ਦੇ ਵਿੱਚ ਲੱਗਿਆ ਹੋਇਆ, ਅਸੀਂ ਉਹੀ ਉੱਕਰੀ ਜਾ ਰਹੇ ਹੈਗੇ, ਜ਼ਰੂਰ ਮੌਕਾ ਮਿਲੇਗਾ ਉਹਨਾਂ ਨੂੰ ਵੀ ਕਿਤਾਬ ਦੇ ਕੇ ਆਵਾਂਗੇ। ਇੱਥੋਂ ਜਿੰਨੇ ਵੀ ਇੱਥੇ ਸਿੱਖ ਨਾਲ ਜੁੜੇ ਹੋਏ ਆ ਜਾਂ ਹੋਰ ਧਰਮ ਨਾਲ ਜੁੜੇ ਹੋਏ ਆ, ਗੁਰੂ ਨਾਨਕ ਦੇਵ ਜੀ ਨੇ ਇੱਕ ਸੰਦੇਸ਼ ਦਿੱਤਾ ਸੀ ਸਾਂਝੀ ਵਾਲਤਾ ਦਾ। ਕਪਿਲ ਦੇਵ ਜੀ ਨੂੰ ਲੱਗਦਾ ਕਿ ਸਾਂਝੀ ਵਾਲਤਾ ਦਾ ਸੁਨੇਹਾ ਜਿਹੜਾ ਹੈਗਾ ਉਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਕਮਜ਼ੋਰ ਹੁੰਦੇ ਜਾ ਰਹੇ ਹਾਂ? ਆਈ ਥਿੰਕ ਗੁਰੂ ਨਾਨਕ ਦੇਵ ਜੀ ਦੀ ਗੱਲ ਨਾ ਕਰੋ ਜਾਂ ਸਿੱਖਇਜ਼ਮ ਦੀ ਗੱਲ ਨਹੀਂ ਕਰੋ, ਕਿਸੇ ਰਿਲੀਜੀਅਸ ਦੇ ਵੀ ਤੁਸੀਂ ਬੁੱਕ ਪੜ੍ਹੋ ਔਰ ਧਿਆਨ ਨਾਲ ਦੇਖੋ ਔਰ ਉਹ ਸਮਝੋ, ਉਹ ਸਭ ਦੇ ਵਿੱਚ ਇਹੀ ਉਹ ਕਿਹਾ ਹੈਗਾ ਕਿ ਪਿਆਰ ਹੋਣਾ ਚਾਹੀਦਾ, ਮੁਹੱਬਤ ਹੋਣੀ ਚਾਹੀਦੀ ਹੈ, ਔਰ ਇਹ ਚੀਜ਼ ਦੇ ਵਾਸਤੇ ਕੁਛ ਕਰਨ ਦੀ ਜ਼ਰੂਰਤ ਨਹੀਂ ਹੈ, ਤੁਹਾਡੇ ਅੰਦਰ ਤੋਂ ਆਵਾਜ਼ ਆਉਣੀ ਚਾਹੀਦੀ ਹੈਗੀ। ਔਰ ਕੁਛ ਇਹ ਜਿਹੀਆਂ ਕਿਤਾਬਾਂ ਨੂੰ ਜਿਹੜੀਆਂ ਬਣੀਆਂ ਹੈਗੀਆਂ, ਇਹਨਾਂ ਨੂੰ ਜਿਹੜਾ ਐਕਸਪਲੇਨ ਕਰਦੇ ਹੈਗੇ ਉਹ ਸ਼ਾਇਦ ਆਪਣੇ ਤਰੀਕੇ ਨਾਲ ਕਰਦੇ ਆ, ਪਰ ਬੜੇ ਆਰਾਮ ਨਾਲ ਸਿੱਧਾ ਸਿੱਧਾ ਪੜ੍ਹਿਆ ਜਾਏ ਤਾਂ ਬੜਾ ਅੱਛਾ ਲੱਗਦਾ ਹੈ। ਤੁਸੀਂ ਸ਼ੁਰੂ 'ਚ ਪੀਸ ਦੀ ਗੱਲ ਕੀਤੀ ਸੀ, ਮੈਂ ਤਾਂ ਥੋੜ੍ਹਾ ਜਿਹਾ ਤੁਹਾਨੂੰ ਸਵਾਲ ਕਰ ਰਿਹਾ, ਦੁਨੀਆ ਦੇ ਵਿੱਚ ਪੀਸ ਦੇ ਲਈ ਇਹੋ ਜਿਹੀ ਫਿਲੋਸਫੀ, ਇਹੋ ਜਿਹੀ ਲੈਗਸੀ ਕੰਮ ਕਰ ਸਕਦੀ ਹੈ? ਸਭ ਤੋਂ ਜ਼ਿਆਦਾ ਕਰ ਸਕਦੀ ਹੈ। ਕਿਸੇ ਨੂੰ ਕਿੱਥੇ ਵੀ ਪ੍ਰੋਬਲਮ ਹੁੰਦੀ ਹੈ, ਤੁਸੀਂ ਅੱਜ ਦੇਖੋ ਸਿੱਖ ਉੱਠ ਕੇ ਸਭ ਤੋਂ ਅੱਗੇ ਆਉਂਦਾ ਹੈ, ਅਤੇ ਇਸ ਦਾ ਮਤਲਬ ਕਿ ਕਿਧਰੇ ਨਾ ਕਿਧਰੇ ਉਹਨਾਂ ਦੀਆਂ ਜੜ੍ਹਾਂ ਦੇ ਵਿੱਚ ਉਹ ਹੈ ਚੀਜ਼ ਕਿ ਸਿੱਖਇਜ਼ਮ ਇਹੀਓ ਕਹਿੰਦੀ ਹੈਗੀ ਕਿ ਤੁਸੀਂ ਸਭ ਨਾਲ ਜੁੜੋ ਔਰ ਅੱਛਾ ਭਲਾ ਕੰਮ ਕਰੋ, ਔਰ ਸਾਰੇ ਰਿਲੀਜੀਅਸ ਇਹੀਓ ਕਹਿੰਦੇ ਹੈਗੇ। ਅਤੇ ਅੱਛਾ ਲੱਗਦਾ ਹੈਗਾ ਕਿ ਜਦੋਂ ਸਾਡੇ ਸਿੱਖ ਭਰਾ ਉੱਠ ਕੇ ਕਹਿੰਦੇ ਕਿ ਇੱਥੇ ਬਾੜ ਆਈ ਹੈ ਜਾਂ ਸੁਨਾਮੀ ਆਈ ਹੈ ਜਾਂ ਕੁਛ ਹੋਇਆ, ਚਲੋ ਅਸੀਂ ਹੈਲਪ ਕਰਦੇ ਹਾਂ। ਇਸ ਕਰਕੇ ਇਹ ਰਿਲੀਜੀਅਸ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਕਪਿਲ ਦੇਵ ਦੇ ਹੱਥਾਂ ਨੇ ਬੈਟ ਚੱਕਿਆ, ਕਪਿਲ ਦੇਵ ਦੇ ਹੱਥਾਂ ਨੇ ਬੋਲ ਕੀਤੀ, ਅਤੇ ਹੁਣ ਕਲਮ ਜਿਹੜੀ ਆ ਉਹ ਹੋਰ ਕਿੰਨਾ ਸਾਥ ਨਿਭਾਏਗੀ? ਪਤਾ ਨਹੀਂ, ਕੰਮ ਕਰਦੇ ਜਾਓ, ਬਾਕੀ ਦੇਖਿਆ ਜਾਏਗਾ ਜੋ ਕੁਛ ਹੋਏਗਾ। ਰੱਬ ਜਾਣੇ ਕਿੱਥੇ ਪਹੁੰਚਦੇ ਆ, ਕੀ ਜਾਂ ਕਿਹੜੀ ਜਗ੍ਹਾ ਕੀ ਹੁੰਦਾ ਹੈਗਾ, ਬਟ ਜਿਹੜਾ ਵੀ ਕੰਮ ਕਰੋ ਪੈਸ਼ਨ ਨਾਲ ਹੋਣਾ ਚਾਹੀਦਾ ਹੈਗਾ। ਇਹ ਬੜੇ ਛੋਟੇ ਛੋਟੇ ਸ਼ਹਿਰਾਂ ਦੇ ਵਿੱਚ ਵੀ ਅਸੀਂ ਗਏ, ਉੱਥੇ ਦੇ ਵੀ ਲਿੱਤੇ। ਇਹ ਨਹੀਂ ਕਿ ਇਹ ਕਿਤਾਬ ਹੈਗੀ ਸਿਰਫ ਵੱਡੇ ਵੱਡੇ ਗੁਰਦੁਆਰੇ ਜਿਹੜੇ ਬਣੇ ਹੈਗੇ, ਨਹੀਂ, ਛੋਟੇ ਛੋਟੇ ਵੀ ਜਿਹੜੀ ਜਗ੍ਹਾ 'ਤੇ ਸਿਰਫ ਚੰਦ ਲੋਕ ਰਹਿੰਦੇ ਆ, ਉੱਥੇ ਵੀ ਜਾ ਕੇ ਲੋਕਾਂ ਨੇ ਆਪਣਾ ਗੁਰਦੁਆਰਾ ਬਣਾਇਆ, ਲੰਗਰ ਬਣਾਇਆ। ਫੋਟੋਗ੍ਰਾਫੀ ਬੜੀ ਜ਼ਬਰਦਸਤ ਹੈਗੀ ਹੈ, ਇਹ ਕਲੈਕਸ਼ਨ ਆਪ ਕੀਤੀ ਹੈ ਉੱਥੇ ਜਾ ਕੇ? ਕਿਰਪਾਲ ਸਿੰਘ ਹਰਨ ਨੇ ਫੋਟੋਗ੍ਰਾਫੀ ਕੀਤੀ ਹੈ? ਹਾਂ, ਉਹਨਾਂ ਦੀ ਟੀਮ ਦੀ ਰਿਸਪੋਂਸੀਬਿਲਿਟੀ ਸੀ, ਉਹਨਾਂ ਨੇ ਬੜੀ ਜਾ ਕੇ ਮਿਹਨਤ ਕੀਤੀ। ਹਾਲੀ ਵੀ ਮੈਂ ਕਹਿੰਦਾ ਹੋਰ ਵੀ ਅੱਛੀ ਹੋ ਸਕਦੀ ਸੀਗੀ। ਜਦੋਂ ਅਸੀਂ ਸ਼ੁਰੂ ਕੀਤਾ ਸੀ ਸਾਡੇ ਕੋਲ ਫੰਡ ਵੀ ਇੰਨੇ ਹੀ ਸੀਗੇ, ਔਰ ਕੋਸ਼ਿਸ਼ ਵੀ ਸੀ ਕਿ ਅਸੀਂ ਜ਼ਿਆਦਾ ਤੋਂ ਜ਼ਿਆਦਾ ਜਗ੍ਹਾ 'ਚ ਜਾਏ ਫਰੋਮ ਫੀਜੀ, ਆਸਟ੍ਰੇਲੀਆ, ਨਿਊਜ਼ੀਲੈਂਡ, ਸਿੰਗਾਪੁਰ, ਮਲੇਸ਼ੀਆ, ਐਂਡ ਦੈਨ ਇੰਡੀਆ, ਦੁਬਈ, ਯੂਰਪ, ਦੈਨ ਅਮੈਰੀਕਾ। ਇਹ ਕਵਰ ਕਰਨਾ ਇੰਨਾ ਆਸਾਨ ਨਹੀਂ ਸੀਗਾ, ਪਰ ਕੋਸ਼ਿਸ਼ ਕੀਤੀ ਕਿ ਅਸੀਂ, ਮੈਂ ਨਹੀਂ ਕਹਿੰਦਾ ਕਿ ਮੈਨੂੰ ਕਹਾਂਗਾ 100% ਬਿਲਕੁਲ ਹੈ, ਇਸ 'ਤੇ ਹੋਰ ਵੀ ਮਿਹਨਤ ਕੀਤੀ ਜਾ ਸਕਦੀ ਸੀ। ਸ਼ਾਇਦ ਅਗਲੀ ਵਾਰੀ ਕੁਛ ਇਹੋ ਜਿਹਾ ਕੰਮ ਕਰਾਂਗਾ ਤਾਂ ਮੇਰੇ ਨਾਲ ਹੋਰ ਲੋਕ ਜੁੜ ਜਾਣਗੇ। ਮੈਨੂੰ ਲੱਗਦਾ ਅਗਲੀ ਵਾਰੀ ਫਿਰ ਮੈਨੂੰ ਆਉਣਾ ਪਊਗਾ। ਜ਼ਰੂਰ ਜ਼ਰੂਰ ਜ਼ਰੂਰ। ਨਹੀਂ, ਤੁਹਾਨੂੰ ਵੀ ਸ਼ੁਕਰੀਆ ਅਦਾ ਕਹਿਣਾ ਚਾਹੁੰਦਾ ਕਿ ਤੁਸੀਂ ਆਪਣਾ ਵਕਤ ਕੱਢਿਆ, ਇੱਥੇ ਆਏ, ਇਸ ਬੁੱਕ ਦੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ। ਅਗਰ ਤੁਹਾਡੇ ਮਾਧਿਅਮ ਤੋਂ
ਲੋਕਾਂ ਨੂੰ ਪਤਾ ਚੱਲੇਗਾ ਤਾਂ ਹੋਰ ਵੀ ਅੱਛਾ ਲੱਗੇ। ਇਸ ਸਾਰੀ ਕਾਇਨਾਤ ਵੱਲੋਂ ਤੁਹਾਡਾ ਸ਼ੁਕਰੀਆ ਕਿ ਕ੍ਰਿਕਟਰ ਨੇ ਕਲਮ ਚੁੱਕੀ ਹੈ। ਨਾ ਜੀ, ਮੈਂ ਤਾਂ ਕੋਈ ਸ਼ੁਕਰੀਆ ਨਹੀਂ ਚਾਹੁੰਦਾ, ਮੈਂ ਤਾਂ ਆਪਣਾ ਪੈਸ਼ਨ ਕੰਮ ਕਰ ਰਿਹਾ ਹੈਗਾ। ਅੱਛਾ ਲੱਗਦਾ ਜਦੋਂ ਤੁਸੀਂ ਕੰਮ ਕਰਦੇ ਹੋ, ਲੋਕ ਤੁਹਾਡੇ ਕੰਮ ਦੀ ਇੱਜ਼ਤ ਕਰਨ, ਮਾਣ ਕਰਨ। ਪਰ ਜਦੋਂ ਤੁਸੀਂ ਕੰਮ ਸ਼ੁਰੂ ਕਰਦੇ ਹੋ, ਇਹ ਸੋਚ ਕੇ ਨਹੀਂ ਕਰਦੇ ਕਿ ਮੈਨੂੰ ਇੱਜ਼ਤ ਮਿਲੇ, ਮਾਣ ਮਿਲੇ, ਰਿਸਪੈਕਟ ਮਿਲੇ। ਇਹ ਪੈਸ਼ਨ ਹੁੰਦਾ ਬਸ। ਹਰ ਇੱਕ ਨੂੰ ਇਹੀ ਕਹਿੰਦਾ ਕਿ ਪੈਸ਼ਨ ਪੂਰਾ ਕਰੋ ਆਪਣਾ, ਕਿਸੇ ਚੀਜ਼ ਬਾਰੇ ਵੀ ਲੱਗੋ 100% ਉਹਨੂੰ ਪੂਰਾ ਕਰੋ। ਕਪਿਲ ਜੀ, ਹੁਣ ਆਪਾਂ ਇਸ ਚਰਚਾ ਨੂੰ ਸਮਾਪਤ ਕਰਦੇ ਹਾਂ, ਅਤੇ ਤੁਸੀਂ ਜਾਂਦੇ ਜਾਂਦੇ ਕੋਈ ਸੁਨੇਹਾ ਦੇਣਾ ਚਾਹੋਗੇ ਦਰਸ਼ਕਾਂ ਨੂੰ? ਨਹੀਂ, ਬਸ ਇਹੀ ਹੋਇਆ ਕਿ ਮੈਂ ਤਾਂ ਇੱਕ ਛੋਟਾ ਜਿਹਾ ਇਨਸਾਨ ਹੈਗਾ ਜਿਹਨੇ ਕੋਸ਼ਿਸ਼ ਕੀਤੀ। ਅਗਰ ਹੋਰ ਲੋਕ ਇਸ ਦੇ ਨਾਲ ਜੁੜਨਗੇ ਤਾਂ ਹੋਰ ਵੀ ਅੱਛਾ ਲੱਗੇਗਾ। ਅੱਛੀਆਂ ਅੱਛੀਆਂ ਚੀਜ਼ਾਂ ਸਾਹਮਣੇ ਆਉਣੀਆਂ ਚਾਹੀਦੀਆਂ। ਜਦੋਂ ਨਿਊਜ਼ ਪੇਪਰ ਵੀ ਪੜ੍ਹਦੇ ਹੋ ਤਾਂ ਨੈਗੇਟਿਵ ਨਿਊਜ਼ ਇੰਨੀਆਂ ਪੜ੍ਹਨ ਨੂੰ ਮਿਲਦੀਆਂ ਹੈਗੀਆਂ, ਜਾਂ ਅੱਜ ਟੈਲੀਵਿਜ਼ਨ ਖੋਲ੍ਹਦੇ ਹੋ ਤਾਂ ਨੈਗੇਟਿਵ ਨਜ਼ਰ ਆਉਂਦਾ। ਕਦੀ ਅਸੀਂ ਪੋਜ਼ਿਟਿਵ ਵੱਲ ਵੀ ਜਾਣਾ ਚਾਹੀਦਾ ਸਾਨੂੰ, ਔਰ ਦੇਖਣਾ ਵੀ ਚਾਹੀਦਾ। ਇਸ ਕਰਕੇ ਇਹ ਜੋ ਵੀ ਕਿਤਾਬ ਹੈਗੀ, ਇਹ ਸਭ ਪੋਜ਼ਿਟਿਵ ਹੈਗਾ ਕਿ ਅਸੀਂ ਪੋਜ਼ਿਟਿਵ ਬੰਦੇ ਹਾਂ, ਹਿਊਮਨ ਬੀਂਗ ਬਹੁਤ ਪੋਜ਼ਿਟਿਵ ਹੈਗਾ। ਕਿਉਂਕਿ ਅਗਰ ਪੋਜ਼ਿਟਿਵ ਨਹੀਂ ਹੁੰਦਾ, ਅਸੀਂ ਇਸ ਲੈਵਲ 'ਤੇ ਨਹੀਂ ਪਹੁੰਚ ਸਕਦੇ ਸੀਗੇ, ਦੁਨੀਆ ਇੱਥੇ ਨਹੀਂ ਪਹੁੰਚ ਸਕਦੀ ਸੀ। ਪਰ ਕਿਧਰੇ ਨਾ ਕਿਧਰੇ 2% ਉਹ ਨੈਗੇਟਿਵ ਲੋਕ ਆਉਂਦੇ ਆ, ਉਹ ਸਾਨੂੰ ਪਿੱਛੇ ਖਿੱਚਣਾ ਸ਼ੁਰੂ ਕਰ ਦਿੰਦੇ ਆ ਔਰ ਅਸੀਂ ਡਰ ਜਾਂਦੇ ਹਾਂ। ਡਰਨਾ ਨਹੀਂ, ਰੱਬ ਦਾ ਨਾਮ ਲੈ ਕੇ ਅੱਗੇ ਚੱਲੋ। ਇਹ ਤੁਹਾਡਾ ਬਲੀਵ ਹੈ, ਇਸੇ ਬਲੀਵ ਨੇ ਸਾਨੂੰ 1983 'ਚ ਵਰਲਡ ਕੱਪ ਜਿਤਾਇਆ ਸੀਗਾ, ਜਦੋਂ ਅਸੀਂ ਸੋਚ ਰਹੇ ਸੀਗੇ ਸ਼ਾਇਦ ਅਸੀਂ ਜ਼ਿੰਬਾਬਵੇ ਤੋਂ ਹਾਰ ਜਾਵਾਂਗੇ। ਇਸ ਬਲੀਵ ਨੇ ਵਰਲਡ ਕੱਪ ਜਿਤਾਇਆ ਸੀਗਾ। ਅਤੇ ਚਲੋ, ਤੁਸੀਂ ਇੱਦਾਂ ਹੀ ਨੰਬਰ ਵਨ ਰਹੋ। ਕਪਿਲ ਜੀ, ਤੁਹਾਨੂੰ ਬਹੁਤ ਸ਼ੁਭਕਾਮਨਾਵਾਂ ਇਸ ਕਿਤਾਬ ਲਈ। ਨਹੀਂ, ਮੈਂ ਸਭ ਤੋਂ ਜ਼ਿਆਦਾ ਕਹਿਣਾ ਚਾਹੁੰਦਾ, ਮੈਂ ਆਪਣੇ ਨਹੀਂ, ਜਿਹੜੇ ਮੇਰੇ ਨਾਲ ਲੋਕ ਜੁੜੇ ਹੈਗੇ, ਮੈਂ ਉਹਨਾਂ ਨੂੰ ਧੰਨਵਾਦ ਕਹਿਣਾ ਚਾਹੁੰਦਾ ਤੁਹਾਡੇ ਮਾਧਿਅਮ 'ਤੇ। ਚਾਹੇ ਉਹ ਕਿਰਪਾਲ ਹੋਏ, ਅਜੇ ਸੇਠੀ ਨੇ ਬਹੁਤ ਵੱਡੀ ਰਿਸਪੋਂਸੀਬਿਲਿਟੀ ਲਿੱਤੀ, ਇੰਦਰ, ਦੁਸ਼ਾਂਤ, ਵਰਿੰਦਰ, ਹੋਰ ਬਹੁਤ ਸਾਰੇ ਹੈ, ਦੀਪ ਬੋਰਾ ਲੰਡਨ ਜੀ ਹੈ, ਸਾਡੇ ਇੱਥੇ ਕੰਧਾਰੀ ਸਾਹਿਬ ਦੁਬਈ ਹੈ। ਇਹ ਸਾਰੇ ਲੋਕ ਮਿਲਦੇ ਚਲੇ ਗਏ, ਜੁੜਦੇ ਚਲੇ ਗਏ, ਔਰ ਇਹਨਾਂ ਨੇ ਬੜੀ ਹੈਲਪ ਕੀਤੀ। ਔਰ ਸ਼ਬਦਾਂ ਦੇ ਵਿੱਚ ਮੈਂ ਬਿਆਨ ਵੀ ਨਹੀਂ ਕਰ ਸਕਦਾ ਹੈਗਾ ਕਿ ਇੰਨੀ ਹੈਲਪ ਕੀਤੀ, ਤਾਂ ਮੈਨੂੰ ਲੱਗਿਆ ਕੰਮ ਹੋ ਜਾਏਗਾ। ਇਹ ਸਪੋਰਟਸਮੈਨ ਸਪਿਰਿਟ ਹੈ, ਟੀਮ ਨੂੰ ਤੁਸੀਂ ਅੱਜ ਵੀ ਨਾਲ ਲੈ ਕੇ ਚੱਲਦੇ ਹੋ। ਹੋਣੀ ਵੀ ਚਾਹੀਦੀ ਹੈ, ਇਕੱਲਾ ਕੋਈ ਨਹੀਂ ਕੁਛ ਪ੍ਰਾਪਤ ਕਰ ਸਕਦਾ, ਲੇਕਿਨ ਟੀਮ ਬਹੁਤ ਕੁਛ ਪ੍ਰਾਪਤ ਕਰ ਸਕਦੀ ਹੈ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਕਪਿਲ ਜੀ, ਤੁਸੀਂ ਵਕਤ ਦਿੱਤਾ। ਇਹ ਸਨ ਕਪਿਲ ਦੇਵ, ਜਿਨ੍ਹਾਂ ਨੇ ਕਿਹਾ ਕਿ ਇੱਕ ਟੀਮ ਹੈ ਜਿਹੜੀ, ਉਸ ਨੇ ਸਾਰਾ ਕੰਮ ਕੀਤਾ ਹੈਗਾ, ਅਤੇ ਜਦੋਂ ਟੀਮ ਹੈ ਬਾਬੇ ਨਾਨਕ ਦੇ ਪ੍ਰਕਾਸ਼ ਪੁਰਬ ਲਈ ਜੁਟੀ ਹੋਵੇ ਤਾਂ ਉਸ ਵਿੱਚ ਕਪਿਲ ਦੇਵ ਵੀ ਇੱਕ ਹਿੱਸਾ ਹੋਣ, ਤਾਂ ਇਹ ਸਾਡੇ ਲਈ ਫਖਰ ਦੀ ਗੱਲ ਹੈਗੀ ਹੈ। ਪਰ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਪੀਸ ਦੀ, ਸ਼ਾਂਤੀ ਦੀ, ਉਹ ਸ਼ਾਂਤੀ ਦਾ ਸੁਨੇਹਾ ਜਿਹੜਾ ਬਾਬੇ ਨਾਨਕ ਦਿੱਤਾ ਸੀਗਾ, ਉਹ ਸ਼ਾਂਤੀ ਦੇ ਸੁਨੇਹੇ ਨੂੰ, ਉਹ ਸ਼ਾਂਤੀ ਦੇ ਫਲਸਫੇ ਨੂੰ ਦੁਨੀਆ ਭਰ ਵਿੱਚ ਪਹੁੰਚਾਉਣ ਦੀ ਜ਼ਰੂਰਤ ਹੈਗੀ ਹੈ। ਅਤੇ ਤਾਂ ਹੀ ਅਸੀਂ ਆਪਣੇ ਮਕਸਦ ਵਿੱਚ ਕਾਮਯਾਬ ਹੋ ਸਕਦੇ ਹਾਂ। ਮਕਸਦ ਬਹੁਤ ਸਾਰੇ ਸਾਰਿਆਂ ਦੇ ਹੋਣਗੇ, ਮੰਜ਼ਿਲਾਂ ਸਾਰਿਆਂ ਦੀਆਂ ਹੋਣਗੀਆਂ, ਪਰ ਇਹਨਾਂ ਦੇ ਰਸਤੇ ਬੜੇ ਔਖੇ ਹੁੰਦੇ ਆ। ਕਪਿਲ ਦੇਵ ਹਰਾਂ ਨੇ ਇੱਕ ਪੈੜਾ ਤੈਅ ਕੀਤਾ ਹੈਗਾ, ਅਤੇ ਇਸ ਪੈੜੇ ਦੇ ਅੱਗੇ ਹੋਰ ਬਹੁਤ ਸਾਰੀਆਂ ਮੰਜ਼ਿਲਾਂ ਆਉਣਗੀਆਂ, ਅਤੇ ਅਸੀਂ ਸ਼ੁਭਕਾਮਨਾਵਾਂ ਦਿੰਦੇ ਹਾਂ। ਅਤੇ ਤੁਹਾਨੂੰ ਇਹ ਇੰਟਰਵਿਊ ਕਿਵੇਂ ਲੱਗਿਆ, ਕਪਿਲ ਦੇਵ ਨਾਲ ਗੱਲਾਂ ਬਾਤਾਂ ਕਿਵੇਂ ਲੱਗੀਆਂ, ਕ੍ਰਿਕਟ ਬਾਰੇ ਮੈਂ ਕੋਈ ਜ਼ਿਆਦਾ ਗੱਲ ਨਹੀਂ ਕਰ ਸਕਿਆ, ਇਸ ਕਿਤਾਬ ਬਾਰੇ ਗੱਲ ਕਰਨੀ ਸੀ, ਫਿਰ ਕਦੇ ਮੌਕਾ ਮਿਲਿਆ ਤਾਂ ਕ੍ਰਿਕਟ ਬਾਰੇ ਵੀ ਬਹੁਤ ਸਾਰੇ ਸਵਾਲ ਹੋਣਗੇ, ਕਿਉਂਕਿ ਕ੍ਰਿਕਟ ਦੇ ਇਤਿਹਾਸ ਦੇ ਵਿੱਚ ਕਪਿਲ ਦੇਵ ਦਾ ਬਹੁਤ ਵੱਡਾ ਨਾਮ ਹੈ। ਬਹੁਤ ਧੰਨਵਾਦ।